जस्टिस देख रहे हो तुसीं, मैं KP सिंह तुहाडा स्वागत करदा। हिंदू राष्ट्र वाले बयान ते पंजाब विच सेक जिहड़ा उहदे अंदर वाधा जा रहा हैगा ते इस सेक दे विचाले श्री अकाल तख्त साहब के कार्यकारी जथेदार ज्ञानी हरप्रीत सिंह ने एक बयान दिता है। तो इस बयान दे विच उन्होंने कहा है कि RSS तो घट गिनतियां नूं ही नहीं, सिखां नूं ही नहीं, बल्कि देश नूं खतरा है। असीं इक्को सवाल पुछा कि जो जथेदार साहब ने पूछा है कि संघ तो देश नूं खतरा है। हिंदू राष्ट्र से घमसान मचा होया, तो अज बहस क्यों कर रहे तुम दस दिए टू द पॉइंट में, पॉइंट टू पॉइंट। संघ मुखी मोहन भागवत के हिंदू राष्ट्र वाले बयान से पंजाब सेक वध्या, श्री अकाल तख्त साहब के जथेदार सने SGPC प्रधान ने निखेधी की है। जथेदार हरप्रीत सिंह की मांग है कि RSS से हिंदू राष्ट्र वाले बयान से तुरंत रोक लगे। RSS सिखा सने घट गिनतियां ही नहीं बल्कि देश लिए खतरा है की है जथेदार साहब ने कहा। SGPC प्रधान लोगोवाल ने कहा कि संघ मुखी का बयान साढ़े संविधान के भी उल्ट है। पंजाब कांग्रेस सने आम आदमी पार्टी ने संघ मुखी के बयान की निखेधी की है। बयानबाजी की हो रही है, संघ मुखी ने की किया सीगा ते श्री अकाल तख्त साहब जथेदार ने की किया ते होर पॉलिटिकल पार्टियां की कह रही है, उस ला सुन लिया। संघ तो कोई छुप छुप बात नहीं करता है, संघ अपने जन्म से कह रहा है, स्पष्ट सुविचारित धारणा है, हिंदुस्तान हिंदू राष्ट्र है। हिंदू राष्ट्र यानी किसका राष्ट्र? हिंदू कौन है? तो हिंदू वो है जो ये समझता है कि विश्व के अस्तित्व में एक ही सत्य है जो विविध रूपों में हमको दिखता है। मनुष्यों के भी विविध प्रकार होते हैं, उस सत्य को समझने के विविध रास्ते भी होते हैं, उस सत्य के रूप को देखने की विविध नजरें भी होती है। ये भारत था, है और रहेगा, यानी बोलना क्या चाह रहे, ये मोहन भगवत की जबान में हमसे आके बोलते हैं। उन्होंने बोल रहे कि जब हिंदू राष्ट्र बनेगा तो बगैर मुसलमान भी कैसे बनेगा? नहीं बनेगा हिंदुस्तान, हिंदू राष्ट्र नहीं बनेगा। इसलिए इस मुल्क का संविधान जिसको बाबा साहिब अंबेडकर ने बनाया, जब तक रहेगा ये भारत रहेगा, हिंदू राष्ट्र नहीं बनेगा। इंसान का होता भैया, RSS ने हिंदुस्तान को हिंदुस्तान कब माना है, देश को देश कब माना है? हिंदुस्तान के जो तिरंगा है 52 साल तक इन्होंने माना नहीं, उसको लहराया नहीं उसको, और ये हिंदुस्तान की बात करते हैं। सारे हिंदुस्तानी जो है वो हिंदू नहीं है, ये देश सबका साझा देश है और अलग अलग धर्म मजहब अलग अलग फिरके के लोग रहते हैं, लेकिन हम फिर भी हिंदुस्तानी हैं, दिल भी हिंदुस्तानी है, लेकिन देश को बांटने की साजिश बंद करो। जो तो हिंदुस्तान आज़ाद होया आज़ादी के बिच सारिया कौमों ने रल मिल के अपना हिस्सा पाया, वो मुसलमान भी सन, वो हिंदू भी सी, सिखा का सब तो वध योगदान रहा है और जिन्या कुरबानियां हुई ने सारे रल के कीतियां ने देश आज़ादी के वास्ते, और इस करके साडा इतिहास है। जे साडा संविधान हैगा वह भी धर्म निरपक्ष संविधान जिहड़ा देश दे विच है। मैं समझदा कि यह तो एक बड़ी ही दुखदाई गल है, संविधान की भी उल्ट गल की जा रही है, जो संविधान है साडा हिंदुस्तान का, और उल्ट ऐसी गल्लां करनियां ये शोभा नहीं दिंदियां उन्होंने, क्योंकि साडा देश जिहड़ा है बहुभाषी देश है, बहुत धर्मी देश है, बाकी वख वख सभ्याचार ने। सो ये तो मैं समझदा औरंगजेबी वाला जिहड़ा हैगा नीति है कि RSS हिंदू राष्ट्र की गल करके घट गिणतियां नहीं बल्कि पूरे हिंदुस्तान वास्ते जो है वह खतरा साबित होएगी, तो ये जिनी जल्दी इनू रोकया जाना चाहिए, बड़ा जरूरी है, क्योंकि हिंदू राष्ट्र की गल करना भारत के अंदर उस देश के अंदर जिथे बहुत सारिया कौम, बहुत सारिया बोलियां, बहुत सारे अकीदे, बहुत सारे विश्वास हो, मैं समझना कि बहुत मंदभागा बयान है। तो हिंदू जोड़ा है राष्ट्र बनाने की गल करना जोड़ा है वो मैं समझना कि हिंदुस्तान वास्ते भी खतरा ही है। सवाल एक ही पूछा, वड्डा सवाल इस डिबेट के पूछा जाएगा, संघ को देश लिए खतरा दस के जथेदार ने किहड़ा नवा मोर्चा खोलिया, इस सवाल से बहस करा। पैनल साडा मौजूद है, उन्होंने तुहाडा तारुफ करा रहा मोहम्मद खालिद साहब, पोलीटिकल एनालिस्ट तौर पर विचरते हैं, तो मोहम्मद खालिद साहब का लंबा तजर्बा है, बच्चों को पढ़ाते हैं, विद्यार्थी बनाते हैं, देश का भविख बनाते हैं, तो जो देश को खतरा दसने वाली डिबेट शुरू हो फिर मोहम्मद खालिद को सदना लाजमी हो जाता। मोहम्मद खालिद तुहाडा बहुत स्वागत है। डॉक्टर जसविंदर सिंह श्रोमणी अकाली दल बुलारे ने, यह खुद भी प्रोफेसर ने, तो इन्हों समझ की कोशिश करा कि किस तरीके अकाली दल इस सारे वर्तारे में देखता पाया है। डॉक्टर जसविंदर सिंह तुहाडा बहुत स्वागत है। कुलतार सिंह संधवा आम आदमी पार्टी के बुलारे ने, विधायक ने कोटकपुरा तो, कुलतार सिंह संधवा हर समझने की कोशिश करा कि पंजाब विचों ये विरोध क्यों हो रहा है, तो बाकी
ਜਿਹੜੇ ਦੇਸ਼ ਦੇ ਖਿੱਤੇ ਹੈਗੇ ਉਸ ਉੱਥੇ ਵਿਰੋਧ ਹੈ ਜਿਹੜਾ ਉਹ ਇੰਨਾ ਕਿਉਂ ਨਹੀਂ ਹੋ ਰਿਹਾ ਹੈਗਾ। ਕੁਲਤਾਰ ਸਿੰਘ ਦਾ ਤੁਹਾਡਾ ਬਹੁਤ ਸਵਾਗਤ ਹੈ। ਕਰਨੈਲ ਸਿੰਘ ਪੀਰ ਮੁਹੰਮਦ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਬੁਲਾਰੇ ਹੈਗੇ ਆ। ਕਰਨੈਲ ਸਿੰਘ ਪੀਰ ਮੁਹੰਮਦ ਦਾ ਲੰਬਾ ਤਜਰਬਾ ਹੈਗਾ ਅਤੇ ਇਹਨਾਂ ਦਾ ਆਲ ਇੰਡੀਆ ਸਿੱਖ ਸਟੂਡੈਂਟ ਬਾਰਡਰ ਫੈਡਰੇਸ਼ਨ ਨਾਲ ਲੰਬੇ ਚਿਰ ਤੋਂ ਵਾਸਤਾ ਹੈਗਾ ਅਤੇ ਉਹਨੂੰ ਸਮਝਣ ਦੀ ਕੋਸ਼ਿਸ਼ ਕਰਾਂ ਕਿ ਇਹੋ ਜਿਹੀ ਡਿਬੇਟ ਕਿਉਂ ਸ਼ੁਰੂ ਹੋ ਰਹੀ ਹੈ ਭਾਰਤ ਦੇ ਵਿੱਚ। ਪੀਰ ਮੁਹੰਮਦ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਸਵਾਲ ਡਾਕਟਰ ਜਸਵਿੰਦਰ ਸਿੰਘ ਤੁਹਾਨੂੰ ਕਰਨਾ ਚਾਹੁੰਗਾ। ਜਸਵਿੰਦਰ ਸਿੰਘ ਜੀ, ਜਹੇਦਰ ਸਾਹਿਬ ਬੋਲੇ ਆ, ਅਕਾਲੀ ਦਲ ਸਵਾਗਤ ਕਰਦਾ। ਬਿਲਕੁਲ ਸਵਾਗਤ ਕਰਦਾ ਜੀ। ਅਕਾਲੀ ਦਲ ਕਿਉਂ ਨਹੀਂ ਬੋਲਦਾ? ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੀ ਸਟੇਟਮੈਂਟ ਤੁਸੀਂ ਦੇਖੀ, ਸਟੇਟਮੈਂਟ ਆਈ ਹੈ ਉਹਨਾਂ ਨੇ ਵੀ ਸਟੇਟਮੈਂਟ ਦਿੱਤੀ ਹੈ ਕਿ ਜਿਹੜੀ ਇਹ ਬਹੁ ਭਾਸ਼ੀ ਸਾਡਾ ਦੇਸ਼ ਆ ਅਤੇ ਹਰ ਤਰ੍ਹਾਂ ਦੇ ਲੋਕਾਂ ਨੂੰ ਇੱਥੇ ਰਹਿਣ ਦੀ ਪੂਰਨ ਆਜ਼ਾਦੀ ਹੋਣੀ ਚਾਹੀਦੀ ਹੈ, ਇਸ ਕਰਕੇ ਉਹਨਾਂ ਨੇ ਦਿੱਤੀ ਆ। ਸੰਘਮੁਖੀ ਦੇ ਬਿਆਨ ਦੀ ਮੁਖਾਲਫਤ ਕਰਦਾ ਅਕਾਲੀ ਦਲ ਜੀ ਨਹੀਂ? ਬਿਲਕੁਲ ਕਰਦਾ ਜੀ, ਇਸ ਇਸ਼ੂ ਦੇ ਉੱਤੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਆਪਣਾ ਇੱਕ ਸਿਧਾਂਤ ਆ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੇ ਆ ਉਹ ਜਿਹੜਾ ਦੇਸ਼ ਆ ਉਹ ਬਹੁ ਭਾਸ਼ੀ ਆ, ਬਹੁ ਕੌਮੀ ਆ, ਬਹੁ ਧਰਮੀ ਆ, ਉਹਦੀ ਉਹ ਮਾਨਤਾ ਵੀ ਉਹਨੂੰ ਦਿੰਦਾ ਆ ਅਤੇ ਉਹਦੇ ਲਈ ਖੜਦਾ ਵੀ ਆ, ਉਹਦੇ ਲਈ ਗੱਲ ਵੀ ਕਰਦਾ। ਇਹਦੇ ਲਈ ਜਿਹੜਾ ਬਿਆਨ ਅੱਜ ਜਹੇਦਰ ਸਾਹਿਬ ਦਾ ਆਇਆ, ਜਹੇਦਰ ਅਕਾਲ ਤਖਤ ਸਾਹਿਬ ਦਾ, ਉਹਨੂੰ ਬਿਲਕੁਲ ਸਿਰ ਮੱਥੇ ਪ੍ਰਵਾਨ ਕਰਦਾ, ਕਿਉਂਕਿ ਅਕਾਲ ਤਖਤ ਸਾਹਿਬ ਸਾਡੇ ਲਈ ਸਰਵਉੱਚ ਜਿਹੜੀ ਸਾਡੀ ਜਗ੍ਹਾ ਹੈ, ਉੱਥੋਂ ਜਿਹੜੀ ਵੀ ਗੱਲ ਹੁੰਦੀ ਹੈ ਸ਼੍ਰੋਮਣੀ ਅਕਾਲੀ ਦਲ ਉਹਦੇ ਅੱਗੇ ਬਿਲਕੁਲ ਸਿਰ ਝੁਕਾਉਂਦਾ। ਕੁਲਤਾਰ ਸਿੰਘ ਸੰਧਵਾ, ਆਮ ਆਦਮੀ ਪਾਰਟੀ ਵੱਲੋਂ ਤੁਸੀਂ ਸਿਰਫ ਤੁਸੀਂ ਵਿਰੋਧ ਕਰਦੇ ਨਜ਼ਰ ਆ ਰਹੇ ਹੋ, ਬਾਕੀ ਪਾਰਟੀ ਤਾਂ ਬੋਲਦੀ ਨਹੀਂ ਪਈ। ਦੇਖੋ ਜੀ, ਪਾਰਟੀ ਦੇ ਇੱਕ ਦੋ ਬੰਦੇ ਹੀ ਬੋਲਦੇ ਹੁੰਦੇ ਆ ਜੀ, ਜਿਨ੍ਹਾਂ ਦੀ ਜੋ ਤੁਸੀਂ ਬੋਲਦੇ ਹੋ ਉਹੀ ਕੇਜਰੀਵਾਲ ਸਾਹਿਬ ਬੋਲਦੇ ਪਏ? ਨਹੀਂ, ਬਿਲਕੁਲ ਉਹੀ ਬੋਲਣਗੇ ਜੀ। ਇਹ ਤਾਂ ਸਿੱਧੀ ਜੀ ਗੱਲ ਹੈ, ਸੰਵਿਧਾਨ ਸਾਡਾ ਕੀ ਕਹਿੰਦਾ, ਦੇਸ਼ ਦੇ ਵਿੱਚ ਪੋਲੀਟੀਕਲ ਸੈਟਅਪ ਨੂੰ ਕੌਣ ਰਿਪ੍ਰੈਜੈਂਟ ਸਹੀ ਤਰ੍ਹਾਂ ਕਰਦਾ, ਉਹ ਸਾਡੇ ਦੇਸ਼ ਦਾ ਕੌਨਸਟੀਟਿਊਸ਼ਨ ਹੈ, ਉਹ ਸਾਡਾ ਸੰਵਿਧਾਨ ਹੈ। ਜਿਹੜਾ ਬੰਦਾ ਸੰਵਿਧਾਨ ਦੇ ਉਲਟ ਗੱਲ ਕਰਦਾ, ਇਹਦਾ ਮਤਲਬ ਉਹ ਦੇਸ਼ ਨੂੰ ਦੇਸ਼ ਦੇ ਉਲਟ ਗੱਲ ਕਰ ਰਿਹਾ। ਔਰ ਮੈਂ ਤਾਂ ਕਹਿੰਦਾ ਵੀ ਇਹ ਦੇਸ਼ ਧਰੋਹ ਦਾ ਪਰਚਾ ਦਰਜ ਹੋਣਾ ਚਾਹੀਦਾ ਮੋਹਨ ਭਾਗਵਤ 'ਤੇ। ਠੀਕ ਹੈ, ਮੈਂ ਵਾਪਸ ਆਊਂਗਾ ਤੁਹਾਡੇ ਕੋਲ। ਕਰਨੈਲ ਸਿੰਘ ਪੀਰ ਮੁਹੰਮਦ, ਤੁਸੀਂ ਇਸ ਬਿਆਨ 'ਤੇ ਕੀ ਬੋਲੋਗੇ? ਸਾਰਿਆਂ ਨੂੰ ਪਤਾ ਪਰ ਜਹੇਦਰ ਸਾਹਿਬ ਦੇ ਜਵਾਬ 'ਤੇ ਕੀ ਬੋਲੋਗੇ ਉਹ ਦੱਸ ਦਿਓ। ਦੇਖੋ, ਜਥੇਦਾਰ ਸਾਹਿਬ ਨੇ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਅਨੁਸਾਰ ਬਿਆਨ ਦਿੱਤਾ, ਇਨਸਾਨੀਅਤ ਦੀਆਂ ਕਦਰਾਂ ਕੀਮਤਾਂ ਨੂੰ ਮੁੱਖ ਰੱਖਦਿਆਂ ਬਿਆਨ ਦਿੱਤਾ ਅਤੇ ਅਸੀਂ ਉਸ ਬਿਆਨ ਦਾ ਸਵਾਗਤ ਕਰਦੇ ਹਾਂ। ਪਰ ਨਾਲ ਹੀ ਮੈਂ ਗੱਲ ਕਹਿਣੀ ਚਾਹੁੰਦਾ ਕਿ ਇੱਥੇ ਪ੍ਰੋਫੈਸਰ ਜਸਵਿੰਦਰ ਸਿੰਘ ਜੀ ਕਹਿ ਰਹੇ ਨੇ, ਇਹ ਗੱਲ ਜਿਹੜੀ ਹੈ ਕਿ ਜਿਵੇਂ ਕੰਨ ਕਈ ਵਾਰੀ ਬਹਿਰੇ ਹੋ ਜਾਂਦੇ ਆ ਜਾਂ ਸੁਣਦਾ ਨਹੀਂ, ਜਾਂ ਆਪਾਂ ਕਈ ਵਾਰੀ ਕਹਿੰਦੇ ਹਾਂ ਕਿ ਅਸਲ ਜੀ ਵੱਟ ਲੈਣੀ, ਇਹ ਕੋਈ ਅੱਜ ਨਵਾਂ ਬਿਆਨ ਨਹੀਂ ਆਇਆ ਮੋਹਨ ਭਾਗਵਤ ਦਾ। ਇਸ ਤੋਂ ਪਹਿਲਾਂ ਜਿਹੜੇ ਉਹਨਾਂ ਦੇ ਹੈਗੇ ਸੀ ਮੁਖੀ, ਉਹ ਵੀ ਬਿਆਨ ਇਹੋ ਦਿੰਦੇ ਰਹੇ ਆ, ਇਹ ਲਗਾਤਾਰ ਉਹਨਾਂ ਦੇ ਬਿਆਨ ਆਉਂਦੇ ਰਹੇ ਆ, ਪਰ ਉਦੋਂ ਇਸ ਵੱਲ ਧਿਆਨ ਨਹੀਂ ਅਕਾਲੀ ਦਲ ਬਾਦਲ ਨੇ ਦਿੱਤਾ। ਅੱਜ ਜਥੇਦਾਰ ਸਾਹਿਬ ਜਿਹੜਾ ਬਿਆਨ ਦੇ ਰਹੇ ਨੇ, ਦੇਖੋ ਇਸੇ ਕਰਕੇ ਆਮ ਲੋਕਾਂ ਦੀ ਧਾਰਨਾ ਇਹ ਬਣ ਰਹੀ ਹੈ ਕਿ ਜਥੇਦਾਰ ਸਾਹਿਬ ਕੋਲੋਂ ਬਿਆਨ ਦਵਾਇਆ ਜਾ ਰਿਹਾ। ਪਰ ਮੈਂ ਕਹਿੰਦਾ ਕਿ ਦਵਾਇਆ ਜਾ ਰਿਹਾ ਹੋਵੇ ਜਾਂ ਬਿਆਨ ਦਿੱਤਾ, ਆਮ ਲੋਕਾਂ ਦੀ ਧਾਰਨਾ ਜਾਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੀ ਵੀ ਧਾਰਨਾ? ਦੇਖੋ, ਅਸੀਂ ਇਸ ਵਿਵਾਦ ਦੇ ਵਿੱਚ ਨਹੀਂ ਪੈਣਾ ਚਾਹੁੰਦੇ। ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਇਸ ਦੇਸ਼ ਦੀ ਆਜ਼ਾਦੀ ਵਾਸਤੇ ਜਿਨ੍ਹਾਂ ਕੌਮਾਂ ਨੇ ਕੁਰਬਾਨੀ ਕੀਤੀ ਉਹਨਾਂ ਦੇ ਵਿੱਚ ਇਹ RSS ਨਹੀਂ ਸੀ ਹੈਗੀ। ਇਹਨਾਂ ਦੇ ਵੀਰ ਸਰਵਾਕਰ ਜਿਹੜੇ ਸਨ ਉਹਨਾਂ ਨੂੰ ਜਦੋਂ ਫੜਿਆ ਗਿਆ ਅਤੇ ਮਾਫ਼ੀ ਇੱਕ ਵਾਰ ਨਹੀਂ ਚਾਰ ਵਾਰ ਮਾਫ਼ੀ ਮੰਗ ਕੇ ਅਤੇ ਅੰਗਰੇਜ਼ਾਂ ਦੇ ਕੋਲੋਂ ਆਪਣੀ ਜਾਨ ਇਹਨਾਂ ਨੇ ਛਡਾਈ। ਇਹ ਇਹੋ ਜਿਹੇ ਦੇਸ਼ ਭਗਤ ਨੇ ਅਤੇ ਅੱਜ ਇਹ ਦੇਸ਼ ਦੇ ਨਾਲ ਗਦਾਰੀ ਕਰ ਰਹੇ ਨੇ, ਔਰ ਇਹ ਦੇਸ਼ ਨੂੰ ਕੋਈ ਹੋਰ ਨਹੀਂ ਤੋੜ ਰਿਹਾ, ਇਹ ਲੋਕ ਦੇਸ਼ ਦੇ ਟੋਟੇ ਟੋਟੇ ਕਰਨਗੇ। ਕਿਸੇ ਨੂੰ ਕੁਝ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ 1947 ਦੇ ਵਿੱਚ ਜਿਹੜੀਆਂ ਕੌਮਾਂ ਨੇ, ਸਿੱਖ ਕੌਮ ਨੇ ਅਤੇ ਹੋਰ ਬਹੁਤ ਸਾਰੀਆਂ ਕੌਮਾਂ ਨੇ ਜਿਹੜਾ ਯੋਗਦਾਨ ਪਾਇਆ ਸੀ ਉਹਨੂੰ ਅੱਖੋਂ ਪਰੋਖੇ ਕਰਕੇ ਅੱਜ ਦੀ ਜਿਹੜੀ ਹਿੰਦੂ ਲੀਡਰਸ਼ਿਪ ਹੈ ਉਹ ਇੱਕ ਫਿਰਕੂ ਜ਼ਹਿਰ ਜਿਹੜਾ ਹੈ ਇਸ ਦੇਸ਼ ਦੇ ਅੰਦਰ ਫੈਲਾ ਕੇ, ਜਿਹੜਾ ਮੌਬ ਲਿੰਚਿੰਗ ਦੀ ਜਿਹੜੀ ਗੱਲ ਚੱਲ ਰਹੀ ਹੈ ਕਿ ਭੀੜ ਤੰਤਰ ਇਕੱਠਾ ਕਰਕੇ ਅਤੇ ਆਮ ਲੋਕਾਂ ਨੂੰ ਮਰਵਾਉਣਾ ਉਹਨਾਂ ਦੇ ਹੱਥੋਂ, ਅਤੇ ਉਸ ਦੇ ਉੱਤੇ ਜਿਹੜਾ ਮੋਹਨ ਭਾਗਵਤ ਬੜਿਆ ਮੀਸਨੇ ਜਿਹੇ ਢੰਗ ਦੇ ਨਾਲ ਕਿ ਸਾਡੀ ਸੱਭਿਅਤਾ ਨਹੀਂ, ਤੁਹਾਡੀ ਸੱਭਿਅਤਾ ਇਸ ਗੱਲ ਦੀ ਇਜਾਜ਼ਤ ਦਿੰਦੀ ਹੈ ਕਿ ਦੇਸ਼ ਦੀ ਆਜ਼ਾਦੀ ਲਈ ਕੁਰਬਾਨੀਆਂ ਕੋਈ ਕਰੇ, ਅਤੇ ਤੁਸੀਂ ਅੱਜ ਇਸ ਢੰਗ ਦੇ ਨਾਲ ਦੇਸ਼ ਨੂੰ ਕਹੋ ਕਿ ਇਹ ਦੇਸ਼ ਦੇ ਵਿੱਚ ਅਸੀਂ ਇਹਨੂੰ ਹਿੰਦੂ ਰਾਸ਼ਟਰ ਬਣਾਉਣਾ, ਇਹ ਆਪਣੇ ਆਪ ਵਿੱਚ ਹੀ ਇਹ ਇੱਕ ਅਕਿਰਤ ਘਣਤਾ। ਠੀਕ ਹੈ, ਮੈਂ ਵਾਪਸ ਆਊਂਗਾ ਤੁਹਾਡੇ ਕੋਲ। ਡਾਕਟਰ ਜਸਵਿੰਦਰ ਸਿੰਘ, ਮੈਂ ਬ੍ਰੇਕ ਲੈਣੀ ਹੈ, ਬ੍ਰੇਕ 'ਤੇ ਜਾਣ ਤੋਂ ਪਹਿਲਾਂ ਇੱਕ ਸਵਾਲ ਤੁਹਾਨੂੰ ਕਰਨਾ ਚਾਹੁੰਦਾ। ਕੁਲਤਾਰ ਸਿੰਘ ਸੰਧਵਾ ਆਮ ਆਦਮੀ ਪਾਰਟੀ ਦੇ ਵਿਧਾਇਕ ਹੈ ਕਿ ਇਹ ਕਹਿ ਰਹੇ ਕਿ ਦੇਸ਼ ਧਰੋਹ ਦਾ ਪਰਚਾ ਹੋਣਾ ਚਾਹੀਦਾ ਮੋਹਨ ਭਾਗਵਤ 'ਤੇ, ਤੁਸੀਂ ਇਸ ਹੱਕ ਵਿੱਚ ਹੋ ਜਾਂ ਨਹੀਂ? ਦੇਖੋ, ਜਿਹੜੀ ਇਹ ਗੱਲ ਹੈਗੀ ਆ, ਜਿਹੜੀ ਸੰਧਵਾ ਸਾਹਿਬ ਕਹਿ ਰਹੇ, ਇਹਨਾਂ ਦਾ ਆਪਣਾ ਬਿਆਨ ਆ, ਪਰ ਮੈਨੂੰ ਲੱਗਦਾ ਕਿ ਜਿਹੜੀ ਵੀ ਗੱਲ ਸੰਵਿਧਾਨ ਦੇ ਉਲਟ ਜਾਂਦੀ ਹੋਵੇ ਉਹ ਬੰਦਾ ਕੋਈ ਵੀ ਕਰਦਾ ਹੋਵੇ, ਪਹਿਲਾਂ ਵੀ ਪਰਚੇ ਹੋਏ ਆ, ਜਿਹੜੀ ਵੀ ਗੱਲ ਸਾਡੇ ਦੇਸ਼ ਦੇ ਸੰਵਿਧਾਨ, ਅਕਾਲੀ ਦਲ ਡਿਮਾਂਡ ਕਰਦਾ ਜਾਂ ਨਹੀਂ ਕਰਦਾ? ਜੇ ਉਹ ਲੱਗਦਾ ਕਿ ਸੰਵਿਧਾਨ ਦੇ ਉਲਟਾ, ਨਹੀਂ ਨਹੀਂ ਤੁਹਾਨੂੰ ਲੱਗਦਾ ਕਿ ਨਹੀਂ ਲੱਗਦਾ? ਅਕਾਲੀ ਦਲ ਆਪਣਾ ਸਟੈਂਡ ਕਲੀਅਰ ਕਰੇ, ਅਜੇ ਕੋਈ ਅਕਾਲੀ ਦਲ ਨੂੰ ਲੱਗਦਾ ਕਿ ਨਹੀਂ ਲੱਗਦਾ? ਅਕਾਲੀ ਦਲ ਇਸ ਗੱਲ ਦੇ ਉੱਤੇ ਖੜਾ ਕਿ ਜੇ ਇਹ ਗੱਲ ਸੰਵਿਧਾਨ ਦੇ ਉਲਟਾ ਤੇ ਸੰਵਿਧਾਨ ਦੇ ਨਹੀਂ, ਜੇ ਲੱਗਦਾ ਜਾਂ ਅਕਾਲੀ ਦਲ ਨੂੰ ਲੱਗਦਾ, ਤੁਹਾਡਾ ਸਟੈਂਡ ਹੀ ਕਲੀਅਰ ਨਹੀਂ ਹੈਗਾ? ਨਹੀਂ, ਸਟੈਂਡ ਬਿਲਕੁਲ ਕਲੀਅਰ ਆ, ਜੇ ਇਹ ਗੱਲ ਗਲਤ ਆ ਤਾਂ
ਦੇਸ਼ ਧਰੋਹ ਦਾ ਪਰਚਾ ਹੋਣਾ ਚਾਹੀਦਾ ਨਹੀਂ ਕਾਨੂੰਨੀ ਕਾਨੂੰਨ ਦੇ ਮੁਤਾਬਕ ਦੇਸ਼ ਧਰੋਹ ਦੇ ਪਰਚੇ ਵੈਸੇ ਬਹੁਤ ਹੋਣ ਲੱਗ ਪਏ ਹੈਗੇ ਇੱਕ ਛੋਟਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਭਾਰਤੀ ਜਨਤਾ ਪਾਰਟੀ ਜਾਂ ਸੰਘ ਦਾ ਕੋਈ ਨੁਮਾਇੰਦਾ ਨਹੀਂ ਆਇਆ ਜਿਹੜੇ ਇੱਥੇ ਬੈਠ ਕੇ ਇਸ ਮੰਚ 'ਤੇ ਵਾਰ ਵਾਰ ਕਹਿੰਦੇ ਸੀ ਕਿ ਅਸੀਂ ਸੰਘ ਦੇ ਸਮਰਥਕ ਹੈਗੇ ਹਾਂ ਉਹਨਾਂ ਨੇ ਵੀ ਇਟਾਲਾ ਵੱਟ ਲਿਆ ਹੈਗਾ ਅਸੀਂ ਬਹੁਤ ਕੋਸ਼ਿਸ਼ ਕੀਤੀ ਇੱਥੋਂ ਤੱਕ ਕਿ ਪ੍ਰੋਗਰਾਮ ਵਿੱਚ ਦੇਰੀ ਵੀ ਕੀਤੀ ਅਸੀਂ ਕਿ ਅਸੀਂ ਇੰਤਜ਼ਾਰ ਕਰ ਲਈਏ ਕਿ ਸ਼ਾਇਦ ਕੋਈ ਨੁਮਾਇੰਦਾ ਆ ਜਾਵੇ ਪਰ ਸਾਰੇ ਨੁਮਾਇੰਦਿਆਂ ਨੇ ਕੋਈ ਨਾ ਕੋਈ ਰੁਝੇਵਾਂ ਦੱਸ ਦਿੱਤਾ ਜਾਂ ਇਹ ਕਹਿ ਦਿੱਤਾ ਕਿ ਇਸ ਡਿਬੇਟ ਵਿੱਚ ਅਸੀਂ ਫਿੱਟ ਨਹੀਂ ਬੈਠਦੇ ਕਿਉਂਕਿ ਇਹ ਡਿਬੇਟ ਹੈ ਜਿਹੜੀ ਹੁਣ ਪੰਜਾਬ ਤੋਂ ਸ਼ੁਰੂ ਹੋ ਰਹੀ ਹੈ ਜਦੋਂ ਪੰਜਾਬੀ ਸਿੱਖ ਇਸ ਡਿਬੇਟ ਵਿੱਚ ਕੁੱਦ ਜਾਣ ਤਾਂ ਫਿਰ ਸ਼ਾਇਦ ਸਿਆਸੀ ਆਗੂ ਆ ਜਾਂ ਜਿਹੜੇ ਸੰਘ ਨਾਲ ਜੁੜੇ ਆਗੂ ਹੈ ਕਿ ਉਹਨਾਂ ਨੂੰ ਸੋਚਣਾ ਪੈਂਦਾ ਹੈਗਾ ਕਿ ਪੰਜਾਬ ਦੀ ਜਾਂ ਪੰਜਾਬੀ ਵਿੱਚ ਹੋ ਰਹੀ ਡਿਬੇਟ ਵਿੱਚ ਸ਼ਾਮਿਲ ਹੋਇਆ ਜਾਵੇ ਕਿ ਨਾ ਹੋ ਜਾਵੇ ਫਿਰ ਸਵਾਲ ਉੱਥੇ ਇੱਕ ਰੁਕਦਾ ਹੈਗਾ ਕਿ ਸੰਘ ਤੋਂ ਦੇਸ਼ ਨੂੰ ਖਤਰਾ ਹੈਗਾ ਬ੍ਰੇਕ ਤੋਂ ਵਾਪਸ ਆ ਕੇ ਫਿਰ ਪੁੱਛੂੰਗਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਸੰਘ ਨੂੰ ਦੇਸ਼ ਲਈ ਖਤਰਾ ਦੱਸ ਕੇ ਜਥੇਦਾਰ ਸਾਹਿਬ ਨੇ ਕਿਹੜਾ ਨਵਾਂ ਮੋਰਚਾ ਖੋਲ੍ਹਿਆ ਹੈਗਾ ਮੁਹੰਮਦ ਖਾਲਿਦ ਸਾਹਿਬ ਜੀ ਜਥੇਦਾਰ ਸਾਹਿਬ ਦਾ ਇਹ ਬਿਆਨ ਹੈ ਉਹ ਇਸ ਤਰੀਕੇ ਨਾਲ ਲਿਆ ਜਾ ਰਿਹਾ ਹੈਗਾ ਕਿ ਸਿੱਖ ਜਾਂ ਘੱਟ ਗਿਣਤੀ ਕੌਮਾਂ ਹੈਗੀਆਂ ਉਹਨਾਂ ਦੇ ਹੱਕ ਵਿੱਚ ਮਾਰਿਆ ਗਿਆ ਹਾਦਰ ਨਾਰਾ ਇੱਕ ਪੋਲੀਟੀਕਲ ਐਨਲਿਸਟ ਦੇ ਤੌਰ 'ਤੇ ਤੁਸੀਂ ਇਸ ਬਿਆਨ ਨੂੰ ਕਿਹੜੇ ਨਜ਼ਰੀਏ ਨਾਲ ਦੇਖਦੇ ਹੋ ਦੇਖੋ ਆਪਾਂ ਅਗਰ ਜਿਹੜਾ ਬਿਆਨ ਹੈ ਮੋਹਨ ਭਾਗਵਤ ਦਾ ਜਿਵੇਂ ਕਿਹਾ ਗਿਆ ਇੱਕ ਕੰਟੀਨਿਊਟੀ ਦਾ ਬਿਆਨ ਹੈ ਕਿਉਂਕਿ ਹੋਰ ਵੀ ਸਰਸੰਗ ਚਾਲਕ ਜਿਹੜੇ ਹੋਏ ਆ ਪ੍ਰੀਵੀਅਸਲੀ ਉਹਨਾਂ ਨੇ ਵੀ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਆਪਾਂ ਇਸ ਚੀਜ਼ ਨੂੰ ਆਪਾਂ ਇੱਦਾਂ ਦੇਖੀਏ ਕਿ ਇੱਕ ਪਾਸੇ ਤਾਂ ਕੰਟਰੀ ਦੀ ਡਾਇਵਰਸਿਟੀ ਹੈ ਇੰਨੀਆਂ ਭਿੰਨਤਾਵਾਂ ਧਰਮ ਦੀਆਂ ਵੀ ਜਾਤੀ ਦੀ ਵੀ ਲੈਂਗੁਏਜ ਦੀਆਂ ਵੀ ਕਾਸਟ ਦੀਆਂ ਰੀਜਨਲ ਆਈਡੈਂਟੀਟੀਜ਼ ਦੂਸਰੇ ਪਾਸੇ ਇੱਕ ਇੰਪੋਜ਼ਿਸ਼ਨ ਹੈ ਇੰਪੋਜ਼ ਇਹ ਕਰਨਾ ਵੀ ਇੱਕ ਵਿਧਾਨ ਇੱਕ ਲੈਂਗੁਏਜ ਇੱਕ ਧਰਮ ਅਗਰ ਤਾਂ ਤੁਸੀਂ ਇਸ ਚੀਜ਼ ਨੂੰ ਸੈਲੀਬ੍ਰੇਟ ਕਰਦੇ ਹੋ ਕਿ ਇੱਕੋ ਹੀ ਧਰਮ ਹੋਣਾ ਚਾਹੀਦਾ ਇੱਕੋ ਹੀ ਲੈਂਗੁਏਜ ਹੋਣਾ ਚਾਹੀਦੀ ਹੈ ਇੱਕ ਡਾਇਵਰਸਿਟੀ ਨਹੀਂ ਹੋਣੀ ਚਾਹੀਦੀ ਤਾਂ ਉਹ ਬੰਦੇ ਜਿਹੜੇ ਹੈਗੇ ਮੋਹਨ ਭਾਗਵਤ ਦੇ ਇਸ ਬਿਆਨ ਨੂੰ ਸਮਰਥਨ ਕਰਨਗੇ ਜਿਹੜੇ ਡਾਇਵਰਸਿਟੀ ਨੂੰ ਸੈਲੀਬ੍ਰੇਟ ਕਰਦੇ ਹੈ ਜਿਹੜਾ ਕਿ ਸਾਡਾ ਸੰਵਿਧਾਨ ਵੀ ਡਾਇਵਰਸਿਟੀ ਨੂੰ ਸੈਲੀਬ੍ਰੇਟ ਕਰਦਾ ਹੈ ਦੇਖੋ ਜਿਸ ਵੇਲੇ ਆਪਣਾ ਸੰਵਿਧਾਨ ਬਣਿਆ ਉੱਥੇ ਹਿੰਦੂ ਹਾਲਾਂਕਿ ਇੰਨਾ ਪ੍ਰੈਸ਼ਰ ਸੀਗਾ ਪਟੇਲ ਨੇ ਵੀ ਇਗਨੋਰ ਕੀਤਾ ਨਹਿਰੂ ਨੇ ਵੀ ਇਗਨੋਰ ਕੀਤਾ ਕਿ ਨਹੀਂ ਇਹ ਨਹੀਂ ਹੋ ਸਕਦਾ ਅਸੀਂ ਪਾਕਿਸਤਾਨ ਦੂਸਰਾ ਨਹੀਂ ਬਣਨਾ ਚਾਹੁੰਦੇ ਅਸੀਂ ਆਪਣਾ ਇੱਕ ਸੈਕੂਲਰ ਆਈਡੈਂਟੀ ਰੱਖਾਂਗੇ ਉਹ ਸੈਕੂਲਰ ਆਈਡੈਂਟੀ ਦੇ ਵਿੱਚ ਜਿਹੜੀ ਸੰਵਿਧਾਨ ਸਭਾ ਸੀਗੀ ਉਹਨੇ ਕਦੇ ਹਿੰਦੂ ਨਾ ਡਿਫਾਈਨ ਕੀਤਾ ਹਿੰਦੂ ਸ਼ਬਦ ਨੂੰ ਨਾ ਹੀ ਹਿੰਦੁਸਤਾਨ ਰੱਖਿਆ ਬਲਕਿ ਰੱਖਿਆ ਇੰਡੀਆ ਦੈਟ ਇਜ਼ ਭਾਰਤ ਉਹਦੇ ਵਿੱਚ ਹਿੰਦੁਸਤਾਨ ਵੀ ਸ਼ਬਦ ਜਿਹੜਾ ਹੈਗਾ ਨਹੀਂ ਹੈ ਆਪਾਂ ਹਿੰਦੁਸਤਾਨ ਕਹਿੰਦੇ ਹਾਂ ਤਾਂ ਇਸ ਕਰਕੇ ਇਹ ਜਿਹੜੀ ਲੜਾਈ ਹੈ ਦੋ ਵਿਚਾਰਧਾਰਾਵਾਂ ਦੀ ਇੱਕ ਪਾਸੇ ਸੈਕੂਲਰ ਸੋਚ ਹੈ ਉਹ ਸੈਕੂਲਰ ਸੋਚ ਨੂੰ ਰੀਪ੍ਰਜੈਂਟ ਕਦੇ ਕਾਂਗਰਸ ਕਰਦੀ ਸੀਗੀ ਲੈਫਟ ਕਰਦਾ ਸੀਗਾ ਰੀਜਨਲ ਪਾਰਟੀਜ਼ ਵੀ ਕਰਦੀਆਂ ਸੀਗੀਆਂ ਦੂਸਰੇ ਪਾਸੇ RSS ਅਤੇ BJP ਦੀ ਸੋਚ ਹੈ ਜਿਹੜੀ ਕਿ ਇਲੈਕਟੋਰਲੀ 2014 ਦੇ ਵਿੱਚ ਇਫੈਕਟਿਵਲੀ ਕਾਮਯਾਬ ਹੋਈ ਹੈ ਅਤੇ ਉਹਨਾਂ ਨੇ ਸੋਚਿਆ ਕਿ ਹੋ ਸਕਦਾ ਹੁਣ ਅਸੀਂ ਇਸ ਚੀਜ਼ ਨੂੰ ਲਾਗੂ ਕਰ ਦਈਏ ਲੇਕਿਨ ਮੈਂ ਇੱਕ ਗੱਲ ਬਿਲਕੁਲ ਕਲੀਅਰ ਕਰਨਾ ਚਾਹੁੰਦਾ ਆਡੀਅੰਸ ਨੂੰ ਵੀ ਕਿ ਕੋਈ ਵੀ ਵਿਅਕਤੀ ਹਿੰਦੂ ਰਾਸ਼ਟਰ ਦੀ ਗੱਲ ਕਰੇ ਚਾਹੇ ਸਿੱਖ ਰਾਸ਼ਟਰ ਦੀ ਗੱਲ ਕਰੇ ਚਾਹੇ ਮੁਸਲਿਮ ਰਾਸ਼ਟਰ ਦੀ ਗੱਲ ਕਰੇ ਉਹ ਕਾਮਯਾਬ ਨਹੀਂ ਹੋ ਸਕਦਾ ਸਾਡੀ ਡਾਇਵਰਸਿਟੀ ਜਿਹੜੀ ਹੈਗੀ ਹੈ ਸਾਡੀ ਜਿਹੜੀ ਨੈਸ਼ਨਲਿਜ਼ਮ ਹੈ ਉਹਦੇ ਅੰਦਰ ਜਿਹੜੀਆਂ ਸਬ ਨੈਸ਼ਨੈਲਿਟੀਜ਼ ਹੈ ਜਿਹੜੀਆਂ ਸਬ ਆਈਡੈਂਟੀਟੀਜ਼ ਹੈ ਉਹਨਾਂ ਨੂੰ ਕੋਈ ਵੀ ਵਿਅਕਤੀ ਇਗਨੋਰ ਨਹੀਂ ਕਰ ਸਕਦਾ ਉਹਦੇ 'ਤੇ ਦੇਸ਼ ਧਰੋਹ ਦਾ ਪਰਚਾ ਵੀ ਨਹੀਂ ਹੋ ਸਕਦਾ ਦੇਖੋ ਅਗਰ ਮੈਂ ਤੁਹਾਨੂੰ ਦੱਸਦਾ ਕੋਈ ਵੀ ਵਿਅਕਤੀ ਅਗਰ ਸੰਵਿਧਾਨ ਦੀ ਸਪਿਰਿਟ ਨੂੰ ਚੈਲੇਂਜ ਕਰਦਾ ਤਾਂ ਉਹਦੇ ਉੱਪਰ ਦੇਸ਼ ਧਰੋਹ ਦਾ ਪਰਚਾ ਹੋਣਾ ਚਾਹੀਦਾ ਜੇ ਖਾਲਿਸਤਾਨ ਮੰਗਣ ਵਾਲਿਆਂ ਦੇ ਪਰਚਾ ਹੁੰਦਾ ਤੇ ਫਿਰ ਕੋਈ ਵੀ ਵਿਅਕਤੀ ਮੈਂ ਕਿਹਾ ਜੀ ਕੋਈ ਵੀ ਵਿਅਕਤੀ ਔਰ ਮੈਂ ਤੁਹਾਨੂੰ ਦੱਸਦਾ ਅਗਰ ਤੁਸੀਂ ਹਿੰਦੂ ਰਾਸ਼ਟਰ ਨੂੰ ਜਸਟੀਫਾਈ ਕਰ ਸਕਦੇ ਹੋ ਤਾਂ ਖਾਲਿਸਤਾਨ ਵੀ ਜਸਟੀਫਾਈਡ ਹੋਏਗਾ ਕੱਲ ਨੂੰ ਕਸ਼ਮੀਰ ਵਾਲੇ ਵੀ ਜਿਹੜੇ ਹੈਗੇ ਆਪਣੀ ਜਿਹੜੀ ਸੈਪਰੇਟਿਜ਼ਮ ਮੰਨ ਰਹੇ ਉਹ ਵੀ ਜਸਟੀਫਾਈਡ ਹੋਏਗੀ ਕੱਲ੍ਹ ਨੂੰ ਦ੍ਰਾਵਿੜਿਸਤਾਨ ਵੀ ਜਸਟੀਫਾਈਡ ਹੋਏਗਾ ਕੱਲ੍ਹ ਨੂੰ ਹੋਰ ਵੀ ਬਥੇਰੀਆਂ ਸਬ ਆਈਡੈਂਟੀ ਉਹ ਕਹਿੰਦੇ ਸੀ ਵੀ ਆਪਣੇ ਸੋਵਰਨ ਸਟੇਟ ਬਣਾਵਾਂਗੇ ਇਸ ਕਰਕੇ ਇਹ ਜਿਹੜਾ ਬਿਆਨ ਹੈਗਾ ਉਹ ਸੰਵਿਧਾਨ ਜਿਹੜੇ ਸੰਵਿਧਾਨ ਦੀ ਅਸੀਂ ਸ਼ਬਦ ਲੈ ਕੇ ਵੱਡੇ ਵੱਡੇ ਪਦਾਂ 'ਤੇ ਵੱਡੀਆਂ ਵੱਡੀਆਂ ਪੋਸਟਾਂ 'ਤੇ ਬੈਠਦੇ ਹਾਂ ਈਵਨ ਜਿਸ ਵੇਲੇ ਕੋਈ ਵੀ ਪੋਲੀਟੀਕਲ ਪਾਰਟੀ ਇਲੈਕਸ਼ਨ ਕਮਿਸ਼ਨ ਕੋਲ ਆਪਣੇ ਆਪ ਨੂੰ ਰਜਿਸਟਰ ਕਰਦੀ ਆ ਉਹ ਇਹ ਉਹਨਾਂ ਨੂੰ ਇੰਸ਼ੋਰ ਕਰਦੀ ਆ ਕਿ ਅਸੀਂ ਸੰਵਿਧਾਨ ਨੂੰ ਮੰਨਦੇ ਹਾਂ ਅਗਰ ਕੋਈ ਵੀ ਵਿਅਕਤੀ ਕਿਸੇ ਵੀ ਔਰਗਨਾਈਜੇਸ਼ਨ ਦਾ ਹੋਵੇ ਕਿੱਡਾ ਹੀ ਵੱਡਾ ਲੀਡਰ ਹੋਵੇ ਅਗਰ ਉਹ ਸੰਵਿਧਾਨ ਦੀ ਸਪਿਰਿਟ ਨੂੰ ਚੈਲੇਂਜ ਕਰਨਾ ਉਹਦੇ ਅਗੇਂਸਟ ਬਣਦੀ ਕਾਰਵਾਈ ਸੰਵਿਧਾਨ ਦੇ ਅਗੇਂਸਟ ਹੋਣੀ ਚਾਹੀਦੀ ਹੈ ਠੀਕ ਹੈ ਜਸਵਿੰਦਰ ਸਿੰਘ ਜੀ ਲੌਂਗੋਵਾਲ ਸਾਹਿਬ ਨੇ ਜਿਹੜਾ ਬਿਆਨ ਦਿੱਤਾ ਹੈਗਾ ਉਹਨਾਂ ਨੇ ਕਿਹਾ ਕਿ ਸਾਡੇ ਸੰਵਿਧਾਨ ਦੇ ਉਲਟ ਹੈ ਇਹ ਅਕਾਲੀ ਦਲ ਦੇ ਬੁਲਾਰੇ ਹੋ ਤੁਸੀਂ ਸੋਚ ਸਮਝ ਕੇ ਬਿਆਨ ਦੇ ਰਹੇ ਹੋ ਕਿ ਜੇ ਇਹ ਸੰਵਿਧਾਨ ਦੇ ਉਲਟ ਹੈ ਤਾਂ ਲੌਂਗੋਵਾਲ ਸਾਹਿਬ ਤੁਹਾਡੇ PAC ਦੇ ਮੈਂਬਰ ਵੀ ਹੋਣਗੇ ਹਾਂਜੀ ਸਾਡੇ ਇਹਦਾ ਮਤਲਬ ਅਕਾਲੀ ਦਲ ਦਾ ਬਿਆਨ ਸਮਝਿਆ ਜਾਵੇ ਨਾ ਅਕਾਲੀ ਦਲ ਦਾ ਬਿਆਨ ਸਮਝਿਆ ਜਾਵੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਹੈ ਤੁਹਾਡੇ ਉਹਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਤੌਰ 'ਤੇ ਲਿਆ ਜਾਵੇ ਕਿਉਂਕਿ ਉਹ ਬੜੀ ਵੱਡੀ ਪੋਸਟ ਆ ਬੜੀ ਵੱਡੀ ਪਦਵੀ ਆ ਉਹਨਾਂ ਦੀ
ਇਸ ਕਰਕੇ ਉਹ ਉਹਨਾਂ ਨੂੰ ਅਕਾਲੀ ਦਲ ਦਾ ਬਿਆਨ ਨਾ ਸਮਝਿਆ ਜਾਵੇ। ਮੈਨੂੰ ਲੱਗਦਾ ਕਿ ਸ਼੍ਰੋਮਣੀ ਕਮੇਟੀ ਦਾ ਜਿਹੜੇ ਪ੍ਰਧਾਨ ਦੇ ਤੌਰ 'ਤੇ ਉਹਨਾਂ ਦੇ ਬਿਆਨ ਨੂੰ ਸਮਝਿਆ ਜਾਵੇ, ਕਿਉਂਕਿ ਉਹ ਕੋਈ ਸੰਸਥਾ ਜਿਹੜੀ ਸਿੱਖਾਂ ਨੂੰ ਰੀਪ੍ਰਜੈਂਟ ਕਰਦੀ ਆ, ਇਸ ਕਰਕੇ ਉਹ ਬੜੀ ਵੱਡੀ ਸੰਸਥਾ ਆ। ਸੰਘ ਦਾ ਬਿਆਨ ਇੱਕ ਸੰਘ ਦਾ ਬਿਆਨ ਆ ਜਾਂ ਭਾਰਤੀ ਜਨਤਾ ਪਾਰਟੀ ਉਸੇ ਪਿੱਛੇ ਆ, ਜਾਂ ਸੰਘ ਨੇ ਭਾਰਤੀ ਜਨਤਾ ਪਾਰਟੀ ਤੋਂ ਪੁੱਛ ਕੇ ਬਿਆਨ ਦਿੱਤਾ ਹੈਗਾ, ਜਾਂ ਸੰਘ ਨੇ ਬੀਜੇਪੀ ਨੂੰ ਇੱਕ ਰਾਹ ਦਿੱਤਾ ਹੈਗਾ ਕਿ ਆਪਾਂ ਇਸ ਰਾਹ 'ਤੇ ਚੱਲਣਾ ਹੈਗਾ ਜਿਵੇਂ ਕੰਟੀਨਿਊਟੀ ਦੇ ਵਿੱਚ ਗੱਲ ਹੋ ਰਹੀ? ਨਹੀਂ ਦੇਖੋ, ਇਹ ਗੱਲ ਦਾ ਜਵਾਬ ਤਾਂ ਉਹ ਦੇ ਸਕਦੇ ਆ ਕਿ ਉਹਨਾਂ ਨੇ ਕਿਹਨੂੰ ਪੁੱਛ ਕੇ ਦਿੱਤਾ, ਆਉਂਦੀ ਨਹੀਂ ਪਈ ਨਾ, ਕਿਹਨੂੰ ਪੁੱਛ ਕੇ ਦਿੱਤਾ, ਕਿਹਨੂੰ ਨਹੀਂ ਪੁੱਛ ਕੇ ਦਿੱਤਾ। ਪਰ ਜੋ ਵੀ ਉਹਨਾਂ ਨੇ ਬਿਆਨ ਦਿੱਤਾ, ਮੈਨੂੰ ਲੱਗਦਾ ਕਿ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਕਿਸੇ ਨੂੰ ਪੁੱਛ ਕੇ ਬਿਆਨ ਦਿੱਤਾ ਕਿ ਨਹੀਂ? ਨਹੀਂ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆਪ ਬਿਆਨ ਦੇ ਸਕਦਾ, ਆਪ ਬਿਆਨ ਦੇ ਸਕਦਾ, ਆਪ ਦੇ ਸਕਦਾ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜ਼ਿੰਮੇਵਾਰ ਵਿਅਕਤੀ ਨੇ, ਉਹ ਜ਼ਿੰਮੇਵਾਰ ਵਿਅਕਤੀ ਆਪ ਉਹ ਬਿਆਨ ਦੇ ਸਕਦੇ ਨੇ। ਉਹਨਾਂ ਨੇ ਦਿੱਤਾ ਆ, ਜਿਹੜੇ ਜਥੇਦਾਰ ਸਾਹਿਬ ਨੇ ਉਹਨਾਂ ਨੇ ਦਿੱਤਾ ਆ। ਸ਼੍ਰੋਮਣੀ ਅਕਾਲੀ ਦਲ ਇਸ ਗੱਲ ਨੂੰ ਕੰਡੈਮ ਕਰਦਾ ਆ, ਸ਼੍ਰੋਮਣੀ ਅਕਾਲੀ ਦਲ ਇਸ ਗੱਲ ਲਈ ਖੜਾ ਆ ਕਿ ਇਹ ਜਿਹੜੀ ਗੱਲ ਆ ਬਿਲਕੁਲ ਗਲਤ ਆ, ਬਿਲਕੁਲ ਨਹੀਂ ਹੋਣੀ ਚਾਹੀਦੀ, ਕਿਉਂਕਿ ਜਿਹੜਾ ਦੇਸ਼ ਆ ਇੱਥੇ ਸਾਰੇ ਬੰਦਿਆਂ ਨੂੰ ਬਰਾਬਰ ਦੇ ਰਾਈਟ ਹੋਣੇ ਚਾਹੀਦੇ ਆ, ਬਰਾਬਰ ਦੇ ਹੱਕ ਹੋਣੇ ਚਾਹੀਦੇ। ਇੱਕ ਗੱਲ ਮੈਂ ਕਰਨੀ ਚਾਹੁੰਦਾ ਸੀ, ਪੀਰ ਮੁਹੰਮਦ ਸਾਹਿਬ ਕਹਿ ਰਹੇ ਸਨ ਕਿ ਜੇ ਆਪਾਂ ਅੱਜ ਜਥੇਦਾਰ ਸਾਹਿਬ ਦਾ ਇੱਕ ਇਹ ਬਿਆਨ ਆਇਆ ਜਿਹਦੇ ਨਾਲ ਸਾਰੇ ਜਿਹੜੀਆਂ ਘੱਟ ਗਿਣਤੀਆਂ ਨੇ ਉਹਨਾਂ 'ਤੇ ਮੱਲਮ ਲੱਗਦੀ ਆ, ਉਹ ਪੀਰ ਮੁਹੰਮਦ ਸਾਹਿਬ ਕਹਿ ਰਹੇ ਸੀ ਉਹ ਕਿਸੇ ਵੱਲੋਂ ਦਵਾਇਆ ਗਿਆ ਬਿਆਨ ਆ। ਮੈਨੂੰ ਲੱਗਦਾ, ਮੈਨੂੰ ਲੱਗਦਾ ਕਿ ਉਸ ਇੰਟਰਪ੍ਰੇਟ ਉਸ ਗੱਲ ਨੂੰ ਵੀ ਇਸ ਤਰ੍ਹਾਂ ਨਹੀਂ ਲੈਣਾ ਚਾਹੀਦਾ। ਮੈਂ ਗੱਲ ਕਹਿੰਦਾ ਕਿ ਧਾਰਨਾ ਇਹੋ ਜੀ ਬਣ ਚੁੱਕੀ ਏ, ਧਾਰਨਾ ਇਹੋ ਜੀ ਬਣ ਚੁੱਕੀ ਏ ਕਿ ਜੇ ਸ਼੍ਰੋਮਣੀ ਅਕਾਲੀ ਦਲ ਆਪਣੀ ਜ਼ਿੰਮੇਵਾਰੀ ਸਮਝਦਾ ਹੁੰਦਾ, ਨਹੀਂ ਸਮਝਦਾ ਜਦੋਂ ਜਦੋਂ ਸਿਆਸੀ ਤੌਰ ਦੇ ਉੱਤੇ। ਮੇਰਾ ਟਾਈਮ ਆ, ਮੈਨੂੰ ਗੱਲ ਕਰਨ ਦਿਓ, ਉਸ ਤੋਂ ਬਾਅਦ ਤੁਸੀਂ ਚਲੋ ਤੁਹਾਡਾ ਟਾਈਮ ਹੈ ਜਸਵਿੰਦਰ ਸਿੰਘ। ਮੈਂ ਜਿਹੜੀ ਗੱਲ ਕਰ ਰਿਹਾ, ਅੱਜ ਜੇ ਗੱਲ ਇਹ ਹੋ ਰਹੀ ਆ, ਜੇ ਮਤਲਬ ਸ਼੍ਰੋਮਣੀ ਅਕਾਲੀ ਦਲ ਜਥੇਦਾਰ ਅਕਾਲ ਤਖ਼ਤ ਪ੍ਰਧਾਨ ਸ਼੍ਰੋਮਣੀ ਕਮੇਟੀ ਇਸ ਗੱਲ ਦੇ ਉੱਤੇ ਖੜੇ ਨੇ, ਗੱਲ ਕਰਦੇ ਪਏ ਨੇ, ਤਾਂ ਆਪਾਂ ਉਹਨਾਂ ਨੂੰ ਵੀ ਕਿਸੇ ਸਾਜ਼ਿਸ਼ ਵਿੱਚ ਲੈ ਕੇ ਜਾਣਾ? ਮੈਨੂੰ ਲੱਗਦਾ ਇਹ ਵੀ ਤੁਸੀਂ ਕਹਿ ਰਹੇ ਕਰਨ ਵਾਲੀ ਠੀਕ ਹੈ, ਤੁਸੀਂ ਕਹਿ ਰਹੇ ਹੋ ਤੁਹਾਡਾ ਟਾਈਮ ਹੋਣੀ ਚਾਹੀਦੀ, ਤੁਹਾਡਾ ਟਾਈਮ ਹੈਗਾ, ਪਰ ਟਾਈਮ ਤੇ ਤੁਸੀਂ ਕਿਉਂ ਨਹੀਂ ਬਿਆਨ ਦਿੱਤਾ? ਅਕਾਲ ਤਖ਼ਤ ਸਾਹਿਬ ਜਥੇ, ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਬਿਆਨ ਕਿਉਂ ਦੇਣਾ ਪੈ ਰਿਹਾ, ਤੁਸੀਂ ਕਿਉਂ ਨਹੀਂ ਬਿਆਨ ਦਿੰਦੇ? ਸੁਖਬੀਰ ਸਿੰਘ ਬਾਦਲ ਦਾ ਬਿਆਨ ਤੁਸੀਂ ਅਜੀਤ ਅਖਬਾਰ ਮੇਰੇ ਕੋਲ ਗੱਡੀ 'ਚ ਪਈ ਆ, ਮੈਂ ਤੁਹਾਨੂੰ ਦਿਖਾ ਸਕਦਾ ਉਹਦੇ ਕਿਸ ਦਿਨ ਬਿਆਨ ਆਇਆ, ਇਹ ਵੀ ਦੱਸ ਦਿਓ ਮੈਨੂੰ ਕਿਸ ਦਿਨ ਬਿਆਨ ਆਇਆ। ਇੰਨੇ ਦਿਨਾਂ ਜਥੇਦਾਰ ਸਾਹਿਬ ਦੇ ਬਿਆਨ ਤੋਂ ਬਾਅਦ ਆਇਆ ਸੁਖਬੀਰ ਸਿੰਘ ਬਾਦਲ? ਨਹੀਂ, ਉਹਨਾਂ ਦਾ ਬਿਲਕੁਲ ਨਾਲ ਹੀ ਬਿਆਨ ਆ, ਉੱਥੇ ਜਥੇਦਾਰ ਸਾਹਿਬ ਦਾ ਬਿਆਨ ਲੱਗਿਆ, ਉੱਥੇ ਉਹਨਾਂ ਦਾ ਬਿਆਨ ਲੱਗਿਆ ਹੋਇਆ। ਮੇਰਾ ਸਵਾਲ ਹੈ ਉਹ ਇੱਕ ਸਿੱਖ ਸੰਮੇਲਨ ਦੇ ਵਿੱਚ ਬੋਲ ਰਹੇ ਸੀ ਜਥੇਦਾਰ ਸਾਹਿਬ, ਖਾਲਸੇ ਦੀ ਧਰਤੀ 'ਤੇ, ਉੱਥੇ ਉਹਨਾਂ ਦਾ ਬਿਆਨ ਆਇਆ, ਬਾਦਲ ਸਾਹਿਬ ਦਾ ਬਿਆਨ ਜਥੇਦਾਰ ਸਾਹਿਬ ਦੇ ਬਿਆਨ ਤੋਂ ਬਾਅਦ ਆਇਆ ਜਾਂ ਪਹਿਲਾਂ ਆਇਆ? ਨਹੀਂ, ਬਿਲਕੁਲ ਨਾਲ, ਮੈਂ ਤਾਂ ਸਵੇਰੇ ਗੱਲ ਸੁਣਿਓ, ਬਿਲਕੁਲ ਉਸੇ ਜੇ ਆਮ ਆਦਮੀ ਪਾਰਟੀ ਜਾਂ ਕੈਪਟਨ ਅਮਰਿੰਦਰ ਸਿੰਘ ਜਾਂ ਕੋਈ ਹੋਰ ਆਪੋਜੀਸ਼ਨ ਵਾਲਾ ਕੋਈ ਬਿਆਨ ਦੇ ਦੇਵੇ ਜਾਂ ਰੂਲਿੰਗ ਪਾਰਟੀ ਦੇ ਦੇਵੇ, ਸਰਦਾਰ ਸੁਖਬੀਰ ਸਿੰਘ ਬਾਦਲ ਕਿਤੇ ਬਾਥਰੂਮ 'ਚ ਵੀ ਬੈਠੇ ਹੋਣਗੇ ਤਾਂ ਉੱਥੋਂ ਵੀ ਬਿਆਨ ਜਾਰੀ ਕਰ ਦੇਣਗੇ। ਨਹੀਂ, ਇਹ ਤਾਂ ਬਿਲਕੁਲ ਤੁਹਾਡੀ ਗੱਲ ਨਹੀਂ ਨਹੀਂ ਤੁਸੀਂ ਦੇਖੋ ਜੇ ਸਾਡੇ ਪਾਰਟੀ ਲੇਕਿਨ ਇਸ ਮਸਲੇ ਦੇ ਉੱਤੇ ਅਕਾਲੀ ਦਲ ਨੂੰ ਬੋਲਣਾ ਚਾਹੀਦਾ, ਅਕਾਲੀ ਦਲ ਬੋਲ ਰਿਹਾ, ਅੱਜ ਬੁਲਾਰੇ ਅੱਜ ਮੈਂ ਅਕਾਲੀ ਦਲ ਦੇ ਪੀਰ ਮੁਹੰਮਦ ਸਾਹਿਬ ਮੈਂ ਅਕਾਲੀ ਦਲ ਦੇ ਬੁਲਾਰੇ ਦੇ ਤੌਰ ਤੇ ਬੈਠਾ, ਮੈਂ ਗੱਲ ਕਹਿ ਰਿਹਾ, ਹਾਂਜੀ ਬਿਲਕੁਲ ਚੰਗੀ ਤਰ੍ਹਾਂ ਕਹਿ ਰਿਹਾ ਕਿ ਉਹ ਬਿਆਨ ਜਿਹੜਾ ਭਾਗਵਤ ਜੀ ਦਾ ਹੈਗਾ ਉਹ ਬਿਲਕੁਲ ਠੀਕ ਨੀਗਾ, ਉਹਨੂੰ ਅਸੀਂ ਕੰਡੈਮ ਕਰਦੇ ਹਾਂ, ਇੱਦਾਂ ਨਹੀਂ ਹੋਣਾ ਚਾਹੀਦਾ। ਪਰ ਬੀਜੇਪੀ ਫਿਰ ਜੇ ਤੁਹਾਨੂੰ ਲੱਗਦਾ ਫਿਰ ਵੀ ਦਰਸ਼ਕ ਦੇਖਦੇ ਪਏ ਹੈਗੇ, ਜਸਵਿੰਦਰ ਸਿੰਘ ਜੀ ਕੀ ਅਕਾਲੀ ਦਲ ਇਸ ਗੱਲ ਦਾ ਪ੍ਰੋਟੈਸਟ ਜਿਹੜਾ ਭਾਰਤੀ ਜਨਤਾ ਪਾਰਟੀ ਅੱਗੇ ਦਰਜ ਕਰਾਏਗਾ ਜਾਂ ਨਹੀਂ? ਇਹ ਬਿਲਕੁਲ ਇਹ ਕੱਲਾ ਇਹ ਕਿਸੇ ਪਾਰਟੀ ਅੱਗੇ ਕੋਈ, ਜਿਹੜਾ ਸਾਡਾ ਆਪਦਾ ਪਲੇਟਫਾਰਮ ਆ ਜਿਹੜੀ ਅਸੀਂ ਜਿੱਥੇ ਗੱਲ ਕਹਿਣੀ ਚਾਹੁੰਦੇ ਹਾਂ ਬਿਲਕੁਲ ਕਰਾਂਗੇ, ਜਿੱਥੇ ਰਾਈਟ ਥਾਂ ਬਣਦੀ ਆ ਉੱਥੇ ਗੱਲ ਕਰਾਂਗੇ। ਸੰਘ ਦਾ ਬਿਆਨ ਵੱਖਰਾ, ਬੀਜੇਪੀ ਦਾ ਬਿਆਨ ਨਹੀਂ ਹੈਗਾ? ਨਹੀਂ, ਮੈਨੂੰ ਲੱਗਦਾ ਮੈਂ ਹੁਣ ਸੰਘ ਦਾ ਬਿਆਨ ਹੀ ਪੜਿਆ, ਭਾਗਵਤ ਜੀ ਦਾ ਪੜਿਆ, ਬੀਜੇਪੀ ਦਾ ਅਜੇ ਤੱਕ ਮੈਂ ਕੋਈ ਬਿਆਨ ਨਹੀਂ ਪੜਿਆ ਉਹਦੇ ਵਿੱਚ। ਇਸ ਕਰਕੇ ਗੋਲਮੋਲ ਕਿਉਂ ਕਰਦੇ ਪਏ? ਨਹੀਂ ਨਹੀਂ ਗੋਲਮੋਲ ਮੈਂ ਸੁਧਾਰਨ ਦਾ ਸਵਾਲ ਕਰਦਾ ਪਿਆ ਕਿ ਇਹ ਸੰਘ ਦਾ ਬਿਆਨ ਹੈਗਾ, ਬੀਜੇਪੀ ਦਾ ਬਿਆਨ ਨਹੀਂ ਹੈ? ਨਹੀਂ, ਅਜੇ ਤੱਕ ਤਾਂ ਸੰਘ ਦਾ ਬਿਆਨ ਆ, ਬੀਜੇਪੀ ਦਾ ਬਿਆਨ ਨਹੀਂ ਹੈ। ਤੁਹਾਨੂੰ ਵੀ ਇਉਂ ਲੱਗਦਾ? ਦੇਖੋ ਜੀ, ਪਤਾ ਨਹੀਂ ਇਹਨਾਂ ਨੂੰ ਕਿਹੜੀ ਗੱਲ ਦੀ ਸਮਝ ਨਹੀਂ ਲੱਗਦੀ। ਇੱਕ ਪਾਰਟੀ, ਪੋਲੀਟੀਕਲ ਪਾਰਟੀ ਸ਼੍ਰੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਡਾਂਗਾਂ ਦੇ ਉੱਤੇ ਬੀੜੀਆਂ ਬੰਨ੍ਹ ਕੇ ਮੁਜ਼ਾਹਰਾ ਕਰਦੀ ਹੈ ਅਤੇ ਨਾਲ ਨਾਰਾ ਹੀ ਲਾਉਂਦੀ ਹੈ ਕੱਛ ਕੜਾ ਅਤੇ ਕਿਰਪਾਨ ਭੇਜ ਦਿਆਂਗੇ ਪਾਕਿਸਤਾਨ, ਉਹ ਕਿਹੜੀ ਪਾਰਟੀ ਨੇ ਨਾਰੇ ਲਾਏ ਸੀ ਜੀ? ਮਾੜਾ ਦੱਸੋਗੇ ਦਸਵਿੰਦਰ ਸਾਹਿਬ, ਮੈਨੂੰ ਦੱਸੋ ਇਹ ਕਦੋਂ ਦੀ ਗੱਲ ਆ ਅਤੇ ਕਿਹੜੀ ਤੁਸੀਂ ਗੱਲ ਕਰ ਰਹੇ ਆ? ਦੂਜੇ ਸਰ ਜੀ, ਫਿਰ ਤੁਹਾਨੂੰ ਹਿਸਟਰੀ ਦਾ ਹੀ ਨਹੀਂ ਪਤਾ? ਹਿਸਟਰੀ ਦਾ ਮੈਨੂੰ ਪਤਾ, ਪਰ ਉਦੋਂ ਕੀ ਅਕਾਲੀ ਦਲ ਨੇ ਕਦੀ ਵਿਰੋਧ ਨਹੀਂ ਕੀਤਾ? ਅਕਾਲੀ ਦਲ ਇਸ ਗੱਲ ਲਈ ਲੜਿਆ ਨੇ? ਏਜੰਡਾ ਇਹ ਬੀਜੇਪੀ ਕੱਲੇ ਸੰਘ ਦਾ ਏਜੰਡਾ ਨਹੀਂ, ਸੰਘ ਦਾ ਉਹਦੇ ਪਿਛਲੀ ਫੋਰਸ ਹੈ। ਜੇ ਦੇਸ਼ ਇਸ ਪੰਜਾਬ ਦੇ ਉੱਤੇ ਦੇਸ਼ ਦੇ ਉੱਤੇ ਕਦੀ ਲੋੜ ਪਈ, ਜੇ ਚਾਹੇ ਐਮਰਜੈਂਸੀ ਦਾ ਵੇਲਾ ਸੀ,
ਸ਼੍ਰੋਮਣੀ ਅਕਾਲੀ ਦਲ ਲੜਿਆ ਨਹੀਂ, ਠੀਕ ਹੈ, ਪਾਣੀ ਵਾਲੇ ਸ਼੍ਰੋਮਣੀ ਅਕਾਲੀ ਦਲ ਲੜਿਆ, ਚੰਡੀਗੜ੍ਹ ਲਈ ਸ਼੍ਰੋਮਣੀ ਅਕਾਲੀ ਦਲ ਲੜਿਆ, ਪੰਜਾਬੀ ਭਾਸ਼ਾ ਲਈ ਤੁਹਾਡਾ ਆਰਗੂਮੈਂਟ ਆ ਗਿਆ ਜਸਵਿੰਦਰ ਸਿੰਘ, ਤੁਹਾਡਾ ਆਰਗੂਮੈਂਟ ਆ ਗਿਆ ਜਸਵਿੰਦਰ ਸਿੰਘ, ਤੁਹਾਡਾ ਆਰਗੂਮੈਂਟ ਆ ਗਿਆ, ਸਾਰੀਆਂ ਗੱਲਾਂ ਪਾਣੀ ਵਾਲੇ ਲੜਿਆ ਪਰ 2 ਕਰੋੜ ਰੁਪਿਆ ਲੈ ਵੀ ਲਿਆ ਚੁੱਪ ਕਰਕੇ, ਇੱਕ ਉੱਥੇ ਹੋਟਲ ਵੀ ਬਣਾ ਲਿਆ ਹਰਿਆਣਾ, ਬਿਲਕੁਲ ਬਿਲਕੁਲ ਤੁਹਾਡੇ ਵੀ ਪਟਾਕੜ ਦੀ ਗੱਲਾਂ ਕਰਦੇ ਹੋ ਤੁਸੀਂ, ਤੁਹਾਡੀਆਂ ਝੂਠੀਆਂ ਜਾਣਾ ਅਜਾਮ ਅਜਾਮ ਨਹੀਂ, ਅਜਾਮ ਬਿਲਕੁਲ ਝੂਠੇ, ਮੇਰੀ ਸੁਣੋ ਗੱਲ, ਕਿਸੇ ਦੇ ਉੱਤੇ ਵੀ ਲਾ ਮੇਰੀ ਸੁਣੋ ਗੱਲ, ਜੇ ਉੱਥੇ ਹੋਟਲ ਨਾ ਬਣਾਇਆ ਉਹਨਾਂ ਦਿਨਾਂ 'ਚ, ਨਾ ਨਾ ਉਹਨਾਂ ਦਿਨਾਂ 'ਚ ਜ਼ਮੀਨ ਨਾ ਰੋਟ ਕਰੀ ਹੋਵੇ, ਪ੍ਰਕਾਸ਼ ਸਿੰਘ ਬਾਦਲ ਨੇ ਜੇ 17 ਸਾਲ ਜਸਵਿੰਦਰ ਸਿੰਘ ਜੀ, ਜਸਵਿੰਦਰ ਸਿੰਘ ਜੀ ਉਤਾਰ ਦੀ ਇੱਕ ਮਿੰਟ, ਜਸਵਿੰਦਰ ਸਿੰਘ ਜੀ ਆਪਾਂ ਉੱਧਰ ਕਿਉਂ ਜਾਂਦੇ, ਮੈਨੂੰ ਸਮਝ ਨਹੀਂ ਆ ਰਹੀ, ਜਸਵਿੰਦਰ ਸਿੰਘ ਜੀ ਉਹ ਇਸ ਕਰਕੇ ਜੋ ਪੰਜਾਬ ਦੇ ਹਿੱਤਾਂ ਲਈ ਲੜਿਆ, ਕੈਮਰਾ ਇੱਧਰ ਹੈ ਜਸਵਿੰਦਰ ਸਿੰਘ ਜੀ, ਕੈਮਰਾ ਇੱਧਰ ਹੈ, ਇੱਧਰ ਹੋ ਕੇ ਖੇਤ ਰੱਖਿਆ ਜਾ ਰਿਹਾ, ਇਹ ਵਾਲਾ ਹੁਣ ਇਹ ਬਿਲਕੁਲ ਜਿਹੜਾ ਹੁਣ ਵਾਲਾ ਬਿਆਨ ਹੈ, ਗੱਲ ਸੰਧਵਾ ਸਾਹਿਬ ਜੀ ਉਤਾਰ ਦੀ ਇੱਕ ਮਿੰਟ ਪਲੀਜ਼, ਸੰਧਵਾ ਸਾਹਿਬ ਜਸਵਿੰਦਰ ਜੀ ਇੱਕ ਮਿੰਟ, ਸੰਧਵਾ ਇੱਕ ਛੋਟਾ ਬ੍ਰੇਕ ਲੈ ਲਈ ਪਲੀਜ਼, ਇੱਦਾਂ ਨਾ ਕਰੋ, ਇਹ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ ਕਿ ਸੰਘ ਤੋਂ ਦੇਸ਼ ਨੂੰ ਖਤਰਾ ਹੈਗਾ, ਸਵਾਲ ਆ ਜਿਹੜੇ ਉਹ ਅਕਾਲੀ ਦਲ 'ਤੇ ਉੱਠਣ ਲੱਗ ਪਏ ਹੈਗੇ ਆ ਕਿ ਅਕਾਲੀ ਦਲ ਇਸ ਦਾ ਠੋਕਵਾਂ ਜਵਾਬ ਕਿਉਂ ਨਹੀਂ ਦਿੰਦਾ ਪਿਆ ਹੈਗਾ, ਬਹੁਤ ਸਾਰੇ ਸਵਾਲ ਇਹੋ ਜਿਹੇ ਤੁਹਾਡੇ ਜ਼ਹਿਨ ਵਿੱਚ ਵੀ ਹੋਣਗੇ, ਪਰ ਮੁਹੰਮਦ ਖਾਲਿਦ ਸਾਹਿਬ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਸੰਘ ਦੇ ਬਿਆਨ ਨੂੰ ਬੀਜੇਪੀ ਤੋਂ ਵੱਖ ਕਰਕੇ ਕਿਵੇਂ ਦੇਖਿਆ ਜਾ ਸਕਦਾ, ਬ੍ਰੇਕ ਤੋਂ ਵਾਪਸ ਆ ਰਿਹਾ। ਸਵਾਲ ਇਹ ਪੁੱਛ ਰਹੇ ਹਾਂ ਸੰਘ ਨੂੰ ਦੇਸ਼ ਲਈ ਖਤਰਾ ਦੱਸ ਕੇ ਜਥੇਦਾਰ ਸਾਹਿਬ ਨੇ ਕਿਹੜਾ ਨਵਾਂ ਮੋਰਚਾ ਖੋਲਿਆ ਹੈ ਕਿ ਮੁਹੰਮਦ ਖਾਲਿਦ ਸਾਹਿਬ, ਮੇਰਾ ਪਹਿਲਾ ਸਵਾਲ ਇਹ ਹੈਗਾ ਕਿ ਸੰਘ ਦੇ ਬਿਆਨ ਨੂੰ ਭਾਰਤੀ ਜਨਤਾ ਪਾਰਟੀ ਤੋਂ ਵੱਖ ਕਰਕੇ ਦੇਖਿਆ ਜਾ ਸਕਦਾ ਜਾਂ ਨਹੀਂ? ਇੱਥੇ ਮੈਂ ਤਾਂ ਤੁਹਾਡੇ ਇਸ ਕੁਐਸਚਨ 'ਤੇ ਬੜੀ ਹੈਰਾਨੀ ਹੁੰਦੀ ਹੈ, ਬੜਾ ਅਟਪਟਾ ਜਿਹਾ ਸਵਾਲ ਹੈ ਨਾ, ਕਿਆ ਸੰਘ ਅਤੇ ਬੀਜੇਪੀ ਦੋਨੋਂ ਅਲੱਗ ਅਲੱਗ ਚੀਜ਼ਾਂ? ਅਗਰ ਬੀਜੇਪੀ ਦੇ ਵਿੱਚੋਂ ਸੰਘ ਦਾ ਕਾਰਿਆਕਰਤਾ ਕੱਢ ਦਿੱਤਾ ਜਾਵੇ ਤਾਂ ਬੀਜੇਪੀ ਕੋਲ ਰਹਿ ਕੀ ਗਿਆ? ਇੱਕ ਮਿੰਟ ਪਲੀਜ਼ ਜਸਵਿੰਦਰ ਸਿੰਘ ਜੀ, ਸੰਘ ਅਤੇ ਬੀਜੇਪੀ ਅਲੱਗ ਅਲੱਗ ਹੈ? ਅੱਜ ਦੀ ਤਾਰੀਖ ਦੇ ਵਿੱਚ ਆਰਐਸਐਸ ਨੂੰ ਸੰਘ ਨੂੰ ਨਾਨ ਪੋਲੀਟੀਕਲ ਪਾਰਟੀ ਕਹਿਣਾ ਆਪਣੇ ਆਪ ਨੂੰ ਧੋਖਾ ਦੇਣ ਦੇ ਬਰਾਬਰ ਹੈ। ਸੰਘ ਦਾ ਕਾਰਿਆਕਰਤਾ, ਸੰਘ ਦਾ ਪ੍ਰਚਾਰਕ ਦੇਸ਼ ਦਾ ਪ੍ਰਧਾਨ ਮੰਤਰੀ ਹੈ। ਕਿੰਨੇ ਗਵਰਨਰ ਹੈ, ਕਿੰਨੇ ਚੀਫ ਮਿਨਿਸਟਰ ਹੈ ਜਿਹੜੇ ਸੰਘ ਦੇ ਕੈਡਰ 'ਚੋਂ ਨਿਕਲੇ ਹੈ ਔਰ ਸੰਘ ਦੇ ਜਾ ਕੇ ਅੱਗੇ ਮੱਥਾ ਟੇਕਦੇ ਹੈ, ਸੰਘ ਤੋਂ ਡਾਇਰੈਕਸ਼ਨ ਲੈਂਦੇ ਹੈ, ਸੰਘ ਕੋਲ ਅਗਰ ਕੋਈ ਬਹੁਤ ਵਧੀਆ ਉਹਨਾਂ ਦੇ ਮੁਤਾਬਕ ਬਹੁਤ ਵੱਡੀ ਚੀਜ਼ ਕਰਦੇ ਹੈ ਉਹ ਸੰਘ ਨੂੰ ਪਹਿਲਾਂ ਜਾ ਕੇ ਦੱਸਦੇ ਹੈ, ਤਾਂ ਆਪਾਂ ਸੰਘ ਨੂੰ, ਸੰਘ ਕਿਸੇ ਵੇਲੇ ਕਹਿੰਦੇ ਸੀਗੇ ਕਿ ਅਸੀਂ ਇਹ ਕਲਚਰਲ ਆਰਗੇਨਾਈਜੇਸ਼ਨ ਹੈ, ਉਹ ਇੱਕ ਧੋਖਾ ਸੀਗਾ। ਅੱਜ ਬਿਲਕੁਲ ਕਲੀਅਰ ਹੈ ਕਿ ਸੰਘ ਇੱਕ ਮਦਰ ਪੋਲੀਟੀਕਲ ਪਾਰਟੀ ਹੈ ਔਰ ਬੀਜੇਪੀ ਜਿਹੜੀ ਹੈਗੀ ਹੈ ਉਹਦੀ, ਜਿਵੇਂ ਇਹਨਾਂ ਨੇ ਕਿਹਾ, ਐਗਜੀਕਿਊਟਿੰਗ ਪੋਲੀਟੀਕਲ। ਮੈਂ ਇੱਕ ਸਵਾਲ ਦਾ ਹੋਰ ਜਵਾਬ ਦਿਓ, ਸ਼੍ਰੋਮਣੀ ਕਮੇਟੀ ਦੇ ਅਕਾਲੀ ਦਲ ਨੂੰ ਵੱਖ ਕਰਕੇ ਦੇਖਿਆ ਜਾ ਸਕਦਾ ਹੈ? ਸ਼੍ਰੋਮਣੀ ਬਿਲਕੁਲ, ਦੋਨੇ ਅਲੱਗ ਅਲੱਗ ਚੀਜ਼, ਦੋਨੋਂ ਅਲੱਗ ਅਲੱਗ, ਦੋਨੋਂ ਅਲੱਗ ਅਲੱਗ, ਸ਼੍ਰੋਮਣੀ ਕਮੇਟੀ ਦੇ ਮੈਂਬਰ ਉਹ ਵੀ ਅਕਾਲੀ ਦਲ ਦੇ, ਅਕਾਲੀ ਦਲ ਦੇ ਹੈਗੇ ਦੋਨੋਂ ਅਲੱਗ ਅਲੱਗ ਹੈਗੇ ਹੈ, ਲੇਕਿਨ ਸ਼੍ਰੋਮਣੀ ਕਮੇਟੀ ਜਿਹੜੀ ਹੈਗੀ ਹੈ ਉਹਦੇ ਜਿਹੜੇ ਅਹੁਦੇਦਾਰ ਹੈ ਉਹ ਚੀਫ ਮਿਨਿਸਟਰ ਨਹੀਂ ਬਣੇ ਹੋਏ। ਇੱਥੇ ਜਿਹੜਾ ਹੈਗਾ ਸੰਘ ਦੇ ਜਿਹੜੇ ਪ੍ਰਚਾਰਕ ਹੈ ਉਹ ਮੁੱਖ ਮੰਤਰੀ ਪ੍ਰਧਾਨ ਮੰਤਰੀ ਬਣੇ ਹੋਏ, ਤਾਂ ਮੈਂ ਇਹ ਕਹਿਣਾ ਵੀ ਦੋਨਾਂ ਦੇ ਵਿੱਚ ਅਲੱਗ ਅਲੱਗ ਹੈ ਹੀ ਬਿਲਕੁਲ ਕੁਛ ਨਹੀਂ ਹੈ। ਸੰਘ ਔਰ ਬੀਜੇਪੀ ਇੱਕੋ ਹੀ ਚੀਜ਼ ਹੈ, ਨੰਬਰ 1। ਦੂਸਰੀ ਚੀਜ਼ ਇਹ ਹੈਗੀ ਹੈ, ਅਗਰ ਆਪਾਂ ਇਹ ਮੰਨ ਵੀ ਲਈਏ ਕਿ ਦੋਨੇ ਅਲੱਗ ਅਲੱਗ ਹੈ, ਕਿਆ ਸੰਘ ਨੇ ਜਿਹੜਾ ਬਿਆਨ ਦਿੱਤਾ ਹੈ ਬੀਜੇਪੀ ਦਾ ਇੱਕ ਵੀ ਬਿਆਨ ਆਇਆ? ਦੂਸਰਾ, ਹੁਣ ਮੈਂ ਅਕਾਲੀ ਦਲ ਦੀ ਗੱਲ ਕਰਦਾ ਜਿਹੜਾ ਪੰਜਾਬ ਦੇ ਵਿੱਚ ਹੈਗਾ, ਪੰਜਾਬ ਦੇ ਵਿੱਚ ਆਪਾਂ ਦੇਖਦੇ ਹਾਂ ਅਕਾਲੀ ਦਲ ਦੀ ਭਾਈਵਾਲ ਪਾਰਟੀ ਹੈ ਬੀਜੇਪੀ ਔਰ ਬੀਜੇਪੀ ਦੀ ਮਦਰ ਸਰਪ੍ਰਸਤ ਪਾਰਟੀ ਜਿਹੜੀ ਹੈਗੀ ਹੈ ਉਹ ਹੈਗੀ ਹੈ ਆਰਐਸਐਸ। ਅਕਾਲੀ ਦਲ ਇਸ ਵੇਲੇ ਆਪਣੇ ਆਪ ਨੂੰ ਇੰਨਾ ਜ਼ਿਆਦਾ ਨੀਵਾਂ ਕਰ ਚੁੱਕਿਆ ਬੀਜੇਪੀ ਦੇ ਮੂਹਰੇ, ਜਾਂ ਬੀਜੇਪੀ ਨੂੰ ਆਪਣੇ ਆਪ ਤੋਂ ਇੰਨਾ ਜ਼ਿਆਦਾ ਸਟਰੋਂਗ ਸਮਝਦਾ ਕਿ ਅਕਾਲੀ ਦਲ ਦੀ ਜਿਹੜੀ ਭੂਮਿਕਾ ਟ੍ਰੈਡੀਸ਼ਨਲ ਹੁੰਦੀ ਸੀਗੀ ਉਹ ਭੂਮਿਕਾ ਬਿਲਕੁਲ ਖਤਮ ਹੋ ਚੁੱਕੀ ਹੈ। ਅਦਰਵਾਈਜ਼ ਕੀ ਪਤਾ ਇਹ ਬਿਆਨ ਆ ਜਿਹੜੇ ਅਕਾਲੀ ਦਲ ਦੇ ਰਿਵਾਈਵਲ ਲਈ ਹੋਣ? ਨਹੀਂ, ਮੈਂ ਤੁਹਾਨੂੰ ਦੱਸਦਾ, ਅਗਰ ਰਿਵਾਈਵਲ ਹੁੰਦਾ ਅਕਾਲੀ ਦਲ ਨੂੰ ਚਾਰੋਂ ਪੈਰ ਚੱਕ ਕੇ ਇਸ ਬਿਆਨ ਦੇ ਮਗਰ ਪੈ ਜਾਣਾ ਚਾਹੀਦਾ ਹੈਗਾ ਪਹਿਲੇ ਦਿਨ ਐਜ਼ ਅ ਰੀਜਨਲ ਪੋਲੀਟੀਕਲ ਪਾਰਟੀ, ਕਿਉਂਕਿ ਹਿੰਦੂ ਰਾਸ਼ਟਰ ਬਣਨਾ ਸਭ ਤੋਂ ਵੱਡਾ ਚੈਲੰਜ ਇਸ ਚੀਜ਼ ਨੂੰ ਕਿੱਦੋਂ ਆਉਣਾ ਚਾਹੀਦਾ ਸੀਗਾ ਅਕਾਲੀ ਦਲ ਤੋਂ, ਕਿਉਂਕਿ ਅਕਾਲੀ ਦਲ ਇੰਨੇ ਜ਼ਿਆਦਾ ਮੋਰਚੇ ਲਾ ਚੁੱਕੇ ਪ੍ਰੀਵੀਅਸਲੀ ਹਰ ਇਸ਼ੂ ਦੇ ਉੱਪਰ, ਇਸ ਇਸ਼ੂ ਦੇ ਉੱਪਰ ਹੁਣ ਤੱਕ ਮੋਰਚਾ ਲੱਗ ਜਾਣਾ ਚਾਹੀਦਾ ਸੀਗਾ ਕਿ ਤੁਸੀਂ ਬਿਆਨ ਦੇ ਕਿਵੇਂ ਦਿੱਤਾ, ਲੇਕਿਨ ਪੋਲੀਟੀਕਲ ਮਜਬੂਰੀਆਂ ਜਿਹੜੀਆਂ ਹੈਗੀਆਂ ਉਹ ਅਕਾਲੀ ਦਲ ਨੂੰ ਇਹ ਨਹੀਂ ਕਰਨ ਦੇਣਗੇ। ਠੀਕ ਹੈ ਜਸਵਿੰਦਰ ਸਿੰਘ ਜੀ, ਇੱਕ ਸਵਾਲ ਦਾ ਬੜਾ ਸਧਾਰਨ ਮੈਨੂੰ ਜਵਾਬ ਚਾਹੀਦਾ ਤੁਹਾਡੇ ਤੋਂ, ਹਰਿਆਣਾ ਚੋਣਾਂ ਦੇ ਵਿੱਚ ਜੋ ਕੁਛ ਹੋਇਆ ਉਸ ਤੋਂ ਬਾਅਦ ਕੀ ਅਕਾਲੀ ਦਲ ਹੁਣ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਬਿਆਨ ਦੇ ਜ਼ਰੀਏ ਆਪਦੇ ਆਪ ਨੂੰ ਮੁੜ ਤੋਂ ਸਥਾਪਿਤ ਕਰਨਾ ਚਾਹ ਰਿਹਾ ਜਾਂ ਭਾਰਤੀ ਜਨਤਾ ਪਾਰਟੀ ਨੂੰ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਫਿਰ ਹੋ ਰਹੀ ਹੈ? ਨਹੀਂ, ਕਿਵੇਂ ਜੀ, ਮੈਨੂੰ ਕੀ ਲੱਗਦਾ ਕਿ ਤੁਹਾਨੂੰ ਪਹਿਲਾਂ ਅਕਾਲੀ ਦਲ ਸਥਾਪਿਤ ਨਹੀਂ ਹੈਗਾ? ਪਹਿਲਾਂ ਤਾਂ ਸਵਾਲ ਇਹ ਬਣਦਾ, ਖਾਲਸਾ ਵੀ ਇਹ ਗੱਲ ਕਹਿ ਰਹੇ ਆ ਕਿ ਅਕਾਲੀ ਦਲ ਬੀਜੇਪੀ ਦੇ ਨਾਲ ਇਸ ਤਰ੍ਹਾਂ ਹੋ ਗਿਆ, ਰਿਵਾਈਵਲ ਦੀ ਗੱਲ ਕਰ ਰਿਹਾ, ਮੈਂ ਜਿਹੜੀ ਮੈਨੂੰ ਲੱਗਦਾ ਕਿ ਅਕਾਲੀ ਦਲ ਨੇ ਪੂਰੇ 10 ਸਾਲ ਸਰਕਾਰ ਰਹੀ ਆ, ਜੇ 5 ਸਾਲ ਨਹੀਂ ਆਈ ਸਰਕਾਰ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਕੋਈ ਪੋਲੀਟੀਕਲ ਪਾਰਟੀ ਖਤਮ ਹੋ ਜਾਂਦੀ ਹੈ, ਅਕਾਲੀ ਦਲ ਬਿਲਕੁਲ ਸਥਾਪਿਤ ਆ,
ਲੋਕਾਂ ਵਿੱਚ ਆ, ਲੋਕਾਂ ਦੀਆਂ ਗੱਲਾਂ ਦੇ ਨਾਲ ਬਿਲਕੁਲ ਸਹਿਮਤ ਆ, ਲੋਕ ਉਹਦੇ ਨਾਲ ਖੁੱਲ ਕੇ ਵਿਰੋਧ ਕਰ ਦੋ ਨਾ ਭਾਰਤੀ ਜਨਤਾ ਪਾਰਟੀ ਦਾ, ਕਿਉਂ ਨਹੀਂ ਕਰਦੇ ਪਏ ਤੁਸੀਂ? ਨਹੀਂ ਨਹੀਂ ਦੇਖੋ, ਇਸ ਬਿਆਨ ਤੇ ਵਿਰੋਧ ਕਿਉਂ ਨਹੀਂ ਕਰਦੇ ਪਏ ਤੁਸੀਂ? ਦੇਖੋ ਜਿਸ ਗੱਲ ਦਾ ਵਿਰੋਧ, ਕੇਬੀ ਜੀ ਜਿਸ ਗੱਲ ਦਾ ਬਿਆਨ ਦਾ ਵਿਰੋਧ ਕਰਨਾ ਬਣਦਾ ਉਸ ਗੱਲ ਦਾ ਅਸੀਂ ਬਿਆਨ ਦਾ ਵਿਰੋਧ ਕਰ ਰਹੇ ਹਾਂ, ਭਗਵਤ ਜੀ ਦਾ ਜਿਹੜਾ ਬਿਆਨ ਦਿੱਤਾ ਉਸ ਬਿਆਨ ਦਾ ਵਿਰੋਧ ਕਰਦੇ ਪਏ ਹਾਂ, ਤੁਸੀਂ ਹੋਰ ਦੱਸੋ ਕਿਸ ਤਰ੍ਹਾਂ ਦਾ ਵਿਰੋਧ ਚਾਹੁੰਦੇ ਸਾਡੇ ਕੋਲੋਂ? ਕੱਲ ਇਸ ਤਰ੍ਹਾਂ ਨਹੀਂ ਹੁੰਦੀ ਕਿ ਤੁਹਾਡੇ ਕਹਿਣ ਨਾਲ ਬੀਜੇਪੀ ਅਲੱਗ ਅਲੱਗ ਲੱਗਦੀ ਪਈ ਹੈ? ਨਹੀਂ ਦੇਖੋ, ਜਿਹੜਾ ਆਪਾਂ ਸੰਗਤ ਤੇ ਬੀਜੇਪੀ ਅਲੱਗ ਅਲੱਗ ਲੱਗਦੀ ਪਈ ਹੈ ਤੁਹਾਨੂੰ? ਅੱਜ ਮੈਨੂੰ ਲੱਗਦਾ ਕਿ ਉਹ ਇੱਕ ਆਰਗੇਨਾਈਜੇਸ਼ਨ ਵੱਖਰੀ ਆ, ਉਹ ਪੋਲੀਟੀਕਲ ਪਾਰਟੀ ਆ ਬੀਜੇਪੀ, ਜਿਸ ਤਰ੍ਹਾਂ ਖਾਲਸਾ ਸਾਹਿਬ ਕਰ ਰਹੇ ਸਨ ਸ਼੍ਰੋਮਣੀ ਕਮੇਟੀ ਦੇ, ਸ਼੍ਰੋਮਣੀ ਅਕਾਲੀ ਦਲ। ਖਾਲਸਾ, ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦਿਆਂ ਕਿ ਬਹੁਤ ਸਾਰੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਿਹੜੇ ਆ ਉਹ ਅਕਾਲੀ ਦਲ ਦੇ ਟਿਕਟ ਤੋਂ MLA ਵੀ ਰਹੇ ਆ ਇਸ, ਪਰ ਫਿਰ ਵੀ ਉਹਨਾਂ ਦਾ ਆਪਣਾ ਦਾਇਰਾ, ਉਹਨਾਂ ਦੇ ਕੰਮ ਕਰਨ ਦਾ ਤਰੀਕਾ, ਉਹਨਾਂ ਦਾ ਜਿਹੜਾ ਵਰਕਿੰਗ ਖੇਤਰ ਆ ਉਹ ਵੱਖਰਾ ਵੱਖਰਾ ਆ। ਇਸੇ ਤਰ੍ਹਾਂ ਹੀ ਮੈਨੂੰ ਲੱਗਦਾ ਉਹਨਾਂ ਦਾ ਵੀ ਆਪਣਾ ਵੱਖਰਾ ਵੱਖਰਾ ਖੇਤਰ ਆ। ਅੱਜ ਜੇ ਗੱਲ ਆਪਾਂ ਕਰੀਏ, ਅੱਜ ਆਪਾਂ ਜਿਹੜੀ ਜਿਸ ਆਪਾਂ ਇਸ਼ੂ 'ਤੇ ਹਾਂ, ਸਾਨੂੰ ਉਸ ਇਸ਼ੂ 'ਤੇ ਗੱਲ ਕਰਨੀ ਚਾਹੀਦੀ ਹੈ ਜ਼ਰੂਰੀ, ਕਿ ਉਸ ਬਿਆਨ ਦੇ ਨਾਲ ਕੀ ਘੱਟ ਗਿਣਤੀਆਂ ਨੂੰ ਕੋਈ ਖਤਰਾ, ਕੀ ਹਿੰਦੁਸਤਾਨ ਦੀ ਏਕਤਾ ਅਖੰਡਤਾ ਨੂੰ ਕੋਈ ਖਤਰਾ, ਕੀ ਭਾਰਤ ਕਿਸੇ ਦੂਜੇ ਪਾਸੇ ਤਾਂ ਨਹੀਂ ਜਾ ਰਿਹਾ? ਉਸ ਦੇ ਲਈ ਸ਼੍ਰੋਮਣੀ ਅਕਾਲੀ ਦਲ ਜਿਹੜਾ ਆ ਘੱਟ ਗਿਣਤੀਆਂ ਨੂੰ ਖਤਰਾ ਲੱਗ ਰਿਹਾ ਤੁਹਾਨੂੰ? ਬਿਲਕੁਲ, ਜੇ ਇੱਕ ਮਿੰਟ ਪਲੀਜ਼ ਇੱਕ ਸਵਾਲ ਸੁਣ ਲਿਆ ਕਰੋ, ਇੰਨੇ ਇੰਨੇ ਕਾਲੇ ਨਾ ਬਹੁਤ, ਤੁਹਾਨੂੰ ਪੂਰਾ ਟਾਈਮ ਮਿਲ ਰਿਹਾ, ਤੁਹਾਨੂੰ ਪੂਰਾ ਵਕਤ ਮਿਲੂਗਾ। ਜੋ ਕਸ਼ਮੀਰੀ ਇਸ ਵਕਤ ਮਹਿਸੂਸ ਕਰ ਰਹੇ ਆ, ਤੁਹਾਨੂੰ ਉਹ ਘੱਟ ਗਿਣਤੀ ਲੱਗਦੇ ਆ? ਨਹੀਂ ਨਹੀਂ, ਬਿਲਕੁਲ ਘੱਟ ਗਿਣਤੀ। ਉਹ ਉਸ ਘੱਟ ਗਿਣਤੀ ਨੂੰ ਖਤਰਾ ਮਹਿਸੂਸ ਹੋ ਰਿਹਾ ਅਕਾਲੀ ਦਲ? ਦੇਖੋ, ਮੈਂ ਜਿਹੜੀ ਜਥੇਦਾਰ ਸਾਹਿਬ ਨੇ ਅੱਜ ਗੱਲ ਕੀਤੀ ਆ, ਮੈਂ ਉਸ ਗੱਲ ਦੇ ਨਾਲ, ਜਥੇਦਾਰ ਸਾਹਿਬ ਨੇ ਜਦੋਂ ਇਹ ਬਿਆਨ ਦਿੱਤਾ, ਜਥੇਦਾਰ ਸਾਹਿਬ ਨੇ ਕਿਹਾ ਸਿੱਖ ਹੀ ਨਹੀਂ, ਘੱਟ ਗਿਣਤੀ ਹੀ ਨਹੀਂ, ਪੂਰੇ ਦੇਸ਼ ਨੂੰ, ਪੂਰੇ ਦੇਸ਼ ਨੂੰ। ਉਹੀ ਗੱਲ ਮੈਂ ਕਹਿ ਰਿਹਾ, ਮੈਂ ਇਸੇ ਬਿਆਨ ਦੀ ਗੱਲ ਕਰ ਰਿਹਾ, ਘੱਟ ਗਿਣਤੀ ਦੇ ਵਿੱਚ ਕਸ਼ਮੀਰੀ ਭਾਈਚਾਰਾ ਆਉਂਦਾ ਜਾਂ ਨਹੀਂ ਆਉਂਦਾ? ਬਿਲਕੁਲ ਬਿਲਕੁਲ, ਸਾਰੇ ਆਉਂਦੇ ਆ। ਅਕਾਲੀ ਦਲ ਨੂੰ ਮਹਿਸੂਸ ਹੋ ਰਿਹਾ ਕਿ ਉਹਨਾਂ ਨੂੰ ਇਸ ਵਕਤ ਜੋ ਚੀਜ਼ਾਂ ਨਹੀਂ ਮਿਲ ਰਹੀਆਂ? ਅਕਾਲੀ ਦਲ ਤਾਂ ਹਮੇਸ਼ਾ, ਅਕਾਲੀ ਦਲ ਤਾਂ ਹਮੇਸ਼ਾ ਜਿਹੜੀਆਂ ਰਾਜਾਂ ਦੇ ਵੱਧ ਘਰ ਲਈ ਖੜਾ ਹੋਇਆ ਜੀ। ਅਕਾਲੀ ਦਲ ਨੇ ਜੇ ਮੋਰਚਾ ਲਾਇਆ, ਅਕਾਲੀ ਦਲ ਨੇ ਅਨੰਦਪੁਰ ਸਾਹਿਬ ਦਾ ਮਤਾ, ਬਿਆਨ ਨੂੰ ਬਹੁਤ ਜਲਦੀ ਮੋੜ ਦਿੰਦੇ ਹੋ, ਸਾਰੇ ਗੱਲਾਂ ਜਿਹੜੀਆਂ ਬਹੁਤ ਜਲਦੀ ਮੋੜ ਦਿੰਦੇ ਹੋ। ਨਹੀਂ ਨਹੀਂ, ਲੋਕ ਬੜੇ ਸਿਆਣੇ ਆ, ਲੋਕ ਬਹੁਤ ਸਿਆਣੇ, ਜਸਵਿੰਦਰ ਸਿੰਘ ਜੀ, ਹਾਂ ਲੋਕ ਸਮਝਣਗੇ, ਲੋਕ ਬੜੇ ਸਿਆਣੇ ਹੈਗੇ, ਜਿਹੜੀ ਮੈਂ ਗੱਲ ਕਹਿ ਰਿਹਾ ਲੋਕ ਬਿਲਕੁਲ ਸਮਝਣਗੇ। ਅਕਾਲੀ ਦਲ ਨੂੰ ਘੱਟ ਗਿਣਤੀ ਨੂੰ ਖਤਰਾ ਮਹਿਸੂਸ ਹੋਣ ਵਾਲੀ ਜਿਹੜੀ ਗੱਲ ਇਹਨਾਂ ਨੇ ਕਹੀ ਹੈ, ਡਾਕਟਰ ਜਸਵਿੰਦਰ ਸਿੰਘ ਨੇ, ਉਹ ਕਿੱਥੇ ਕਿੱਥੇ ਮਹਿਸੂਸ ਹੁੰਦੀ ਹੈ? ਉਹ ਬਸ ਉਨੀ ਕੁ ਦੇਰ ਤੱਕ ਮਹਿਸੂਸ ਹੁੰਦਾ ਜਿੰਨੀ ਦੇਰ ਤੱਕ ਮੰਤਰੀ ਬਣੇ ਆ ਜੀ ਉੱਥੇ। ਜਦੋਂ ਗੱਲ ਹੈ, ਉਹਨੇ ਗੱਲਾਂ ਦਾ ਜੋ ਮਰਜ਼ੀ ਕਰੀ ਜਾਓ, ਇਹਨਾਂ ਨੇ ਗੱਲ ਬੀਜੇਪੀ ਨੇ ਵੀ ਬੜੀਆਂ ਕੀਤੀਆਂ ਸੀ। ਮੈਨੂੰ ਤਾਂ ਇਹ ਲੱਗਦਾ ਵੀ ਜਿਹੜਾ ਇਹਨਾਂ ਨੇ ਵੀ ਆਹ ਬਿਆਨ ਦਿੱਤਾ ਨਾ, ਇਹ ਹੈ ਤਾਂ ਇਹਨਾਂ ਦੀ ਮੰਦਭਾਵਨਾ ਤਾਂ ਹੈਗੀ ਹੈ, ਪਰ ਇਹ ਹੈ ਇਹ ਜੁਮਲਾ ਹੀ, ਕਿਉਂਕਿ ਹਿੰਦੁਸਤਾਨ ਦੇ ਵਿੱਚ ਇਹ ਪੋਸੀਬਲ ਹੀ ਨਹੀਂ ਇਹ ਚੀਜ਼। ਇਹ ਸਿਰਫ ਅਤੇ ਸਿਰਫ ਆ ਜਿਹੜੇ ਇਹ ਜਦੋਂ ਇਲੈਕਸ਼ਨ ਆਉਂਦੇ ਨਾ ਜੀ, ਉਦੋਂ ਕੋਈ ਨਾ ਕੋਈ ਇਸ ਤਰ੍ਹਾਂ ਦਾ ਬਿਆਨ ਦਿੰਦੇ ਇਹ। ਇਹ ਹਰਿਆਣਾ ਇਲੈਕਸ਼ਨ ਹੈ, ਹਰਿਆਣਾ ਇਲੈਕਸ਼ਨ 'ਚ ਅਕਾਲੀ ਦਲ ਕਿਹੜੇ ਮੂੰਹ ਨਾਲ ਉੱਥੇ ਉਹ ਬੀਜੇਪੀ ਵਾਲੇ ਜਵਾਬ ਦੇਣਗੇ ਵੀ ਅਸੀਂ ਅਕਾਲੀ ਦਲ ਦੇ ਭਾਈਵਾਲ ਬਣਾਂਗੇ ਜੀ। ਸੋ ਇਹਨਾਂ ਚੀਜ਼ਾਂ, ਇਹ ਸਰ ਇੱਕ ਸਿਸਟਮ ਬਣਾਇਆ ਜਾ ਰਿਹਾ। ਔਰ ਜਿੱਥੋਂ ਤੱਕ ਅਕਾਲੀ ਦਲ ਦੀ ਗੱਲ ਆ, ਅਕਾਲੀ ਦਲ ਸਿਰਫ ਗੱਲਾਂ ਕਰਦਾ, ਜੇ ਇਹਨਾਂ ਨੇ ਕੁਝ ਕਰਨਾ ਹੋਵੇ ਅੱਜ ਹੀ ਬੀਬੀ ਦੇਵੇ ਅਸਤੀਫਾ, ਖੜੇ ਹੋਣ। ਔਰ ਇਹ ਤਾਂ ਕੋਰ ਵੈਲਿਊ ਸੀ ਸ਼੍ਰੋਮਣੀ ਅਕਾਲੀ ਦਲ ਦੀ, ਕੋਰ ਵੈਲਿਊ ਸੀ ਇਹ, ਫੈਡਰਲਿਜ਼ਮ, ਸੰਘੀ ਢਾਂਚਾ ਤਕੜਾ ਹੋਵੇ ਐਮਰਜੈਂਸੀ ਦੇ ਖਿਲਾਫ, ਜਿਸ ਤਰ੍ਹਾਂ ਅਕਾਲੀ ਦਲ ਨੇ ਖੜ ਕੇ ਕੀਤਾ ਦੇਸ਼ ਦੇ ਵਿੱਚ ਐਗਜ਼ਾਮਪਲ ਆ। ਅਸਤੀਫਾ ਦੇਣਾ ਹੀ ਆਖਰੀ ਹੱਲ ਹੈ, ਇਸ ਤੋਂ ਇਲਾਵਾ ਵਿਰੋਧ ਨਹੀਂ ਕੀਤਾ ਜਾ ਸਕਦਾ। ਗੱਲਾਂ ਨਾਲ ਤਾਂ ਜੋ ਮਰਜ਼ੀ ਕਰੀ ਜਾਓ ਜੀ, ਗੱਲਾਂ ਨਾਲ ਤਾਂ ਤੁਸੀਂ ਪਾਕਿਸਤਾਨ ਤੇ ਹਮਲਾ ਕਰਕੇ ਪਾਕਿਸਤਾਨ ਤੇ ਕਬਜ਼ਾ ਕਰ ਲਿਆ ਇਹਨਾਂ ਨੇ, ਗੱਲਾਂ ਦੀ ਗੱਲ ਕੇਜਰੀਵਾਲ ਸਾਹਿਬ ਕਿਹੜੇ ਮੰਤਰੀ ਪਦ ਤੋਂ ਅਸਤੀਫਾ ਦਵਾਉਣਾ ਜੀ ਉਹਨਾਂ ਨੂੰ ਸੈਂਟਰ ਚ ਬੀਜੇਪੀ ਨੇ? ਕਿੱਥੇ ਭਾਈ ਬਿਆਨ ਦਿੱਤੇ ਸੰਧਵਾ, ਤੁਸੀਂ ਘੱਟ ਗਿਣਤੀਆਂ ਦੇ ਹਮਾਇਤੀ ਹੋ? ਬਿਲਕੁਲ, ਅਸੀਂ ਸਾਰੇ ਦੇਸ਼ ਦੇ ਹਮਾਇਤੀ ਆ ਜੀ। ਅੱਛਾ, ਤੁਸੀਂ ਉੱਥੇ ਸਿੱਖ ਕੌਮ ਨੂੰ ਕੀ ਨੁਮਾਇੰਦਗੀ ਦਿੱਤੀ ਸਰਕਾਰ ਦੇ ਵਿੱਚ, ਦਿੱਲੀ ਦੇ ਵਿੱਚ? ਮੈਂ ਤੁਹਾਡੇ ਤੋਂ ਸਵਾਲ ਕਰ ਲੈਣਾ, 4 MLA ਜਿੱਤੇ ਸੀ, ਉਦੋਂ ਬਾਅਦ 3 ਰਹਿ ਗਏ ਸੀਗੇ, ਇੱਕ ਨੂੰ ਇੱਥੇ ਭੇਜਤਾ ਜੀ ਤੁਸੀਂ? ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਆਮ ਆਦਮੀ ਪਾਰਟੀ ਫਿਰਕੇ ਨਾਲ ਸੰਬੰਧਿਤ ਪਾਰਟੀ ਨਹੀਂ ਹੈ, ਕਿਸੇ ਧਰਮ ਨਾਲ ਸੰਬੰਧਿਤ। ਕੇਜਰੀਵਾਲ ਸਾਹਿਬ ਅੱਜ ਕੱਲ੍ਹ ਬਿਆਨ ਦਿੰਦੇ ਪਏ, ਬਿਆਨ ਪੜਿਆ ਕਰੋ ਉਹਨਾਂ ਦੇ। ਕੇਜਰੀਵਾਲ ਸਾਹਿਬ ਔਰ ਜਿਹੜੀ ਸਾਡੀ ਜਿਹੜੀ ਪਾਰਟੀ ਆ, ਅਰਵਿੰਦ ਕੇਜਰੀਵਾਲ ਹੋ ਗਿਆ ਜਾਂ ਇਹ ਜਾਂ ਕੁਲਤਾਰ ਸਿੰਘ ਹੋ ਗਿਆ, ਅਸੀਂ ਇਹ ਦੇਖ ਕੇ ਕਿਸੇ ਨਾਲ ਕੁਛ ਇਹ ਨਹੀਂ ਕਰਨਾ ਵੀ ਉਹ ਮੋਨਾ ਹੈ ਅਤੇ ਉਹਦੀ ਸੁਨਤ ਕੀਤੀ ਆ ਜਾਂ ਉਹਦਾ ਆਪਣਾ ਸਿਰ 'ਤੇ ਪੱਗ ਬੰਨੀ ਆ ਉਹਨੂੰ ਕੁਛ। ਅਸੀਂ ਜਿਹੜਾ ਕੁਛ ਕਰਨਾ, LOP ਚੇਂਜ ਕਰਨ ਵਾਲੇ ਦਲਿਤ ਚਿਹਰਾ, ਅਸੀਂ ਜਿਹੜੇ LOP ਚੇਂਜ ਕਰਨ ਵਾਲੇ ਦਲਿਤ ਚਿਹਰਾ, ਦਲਿਤ ਚਿਹਰਾ ਫਿਰ ਕੀ ਗੱਲ ਹੋ ਗਈ ਯਾਰ? ਜੇ ਨਿਵਾਣੇ 'ਚ ਗੁਰਬਾਣੀ ਕਹਿੰਦੇ ਨਿਵਾਣੇ ਨੂੰ ਮਾਣ ਦੇਣਾ, ਤੁਸੀਂ ਦੇਤਾ? ਹਾਂ, ਉਦੋਂ ਨਹੀਂ ਅਸੀਂ ਦੇਖਦੇ ਨਾ, LOP ਚੇਂਜ ਕੀਤਾ ਉਹ MLS ਦੀ ਮਰਜ਼ੀ ਸੀ, ਅਸੀਂ LOP ਚੇਂਜ ਕਰਤਾ, ਅਸੀਂ ਦਲਿਤ ਨੂੰ ਨੁਮਾਇੰਦਗੀ ਦੇਤੀ, ਪਰ ਇਹਦੇ ਨਾਲ ਦੇਸ਼ ਨੂੰ ਕੀ ਖਤਰਾ ਪਿਆ ਜੀ? ਠੀਕ ਹੈ, ਪੀਰਮ ਸਾਹਿਬ, ਹਾਂਜੀ, ਧਰਮ ਨਿਰਪੱਖ ਪਾਰਟੀ ਹੈਗੀ ਹੈ ਕੋਈ? ਦੇਖੋ, ਧਰਮ ਨਿਰਪੱਖ ਪਾਰਟੀ ਦਾ ਜੋ
मोहन भागवत ने बहुत चंगा किया, मैं तो उनका धन्यवाद करना चाहना ता कि जेडे लोग सिख कौम दीआं भावनावां दे उत्ते राज करदे आ रहे आ, लगातार सरकारां बनाउंदे आ रहे, जिवें बड़े फखर नाल कहिंदे आ कि असीं 10 साल सरकार दे विच रहे, उस तों पहलां 5 साल भी सरकार रही, लेकिन मसला की है कि पंजाब जिहड़ा पहलां ही कुतर कुतर के इन्ना कु कर दिता गया, उस पंजाब दे विच जिहड़ी सिख कौम है उन्दे प्रति जां जिहड़ा अज दुशवारियां दे विचों पंजाब गुजर रहा, नशियां दे विचों जां जवानी किसानी अज बर्बाद हो रही है, अज दिल्ली तो आण के आम आदमी पार्टी नूं सरकार बनाउण लई लोग तरजीह दे रहे आ, इह नलायकी किहदी सी? सब तो वड्डी गल इह आ कि अज अकाली दल दीआं अखां खुल जाणियां चाहीदियां, हुण वी इन्ना कुछ गवाउण दे बावजूद वी अजे तक वी इह गोलमोल गल्लां कर रहे ने। गल करन दा की इक्को ही गल इह आ कि हिंदू राष्ट्र कहना ਤੇ ਦੂਸਰੇ ਪਾਸੇ ਜੇ ਕੋਈ ਸਿੱਖ ਰਾਜ ਦੀ ਗੱਲ ਕਰਦਾ ਤੇ ਉਹਦੇ ਉੱਤੇ ਬਗਾਵਤ ਦਾ ਪਰਚਾ ਦੇ ਦਿੰਦੇ, ਪੜ ਕੇ ਅੰਦਰ ਦੇ ਦਿੰਦੇ, ਪਰਿਵਾਰ ਝਾੜ ਦਿੰਦੇ, ਉਹਨਾਂ ਸਡੀਸ਼ਨ ਦੇ ਉੱਤੇ ਲੱਗਦੇ ਆ, ਇਹ ਆਪ ਲਾਉਂਦੇ ਪਰਿਵਾਰ, ਇਹ ਲੋਕ ਲਾਉਂਦੇ ਰਹੇ। ਸੋ ਇਸ ਕਰਕੇ ਯਾਰ ਇਹਨਾਂ ਨੇ ਤਾਂ ਜਿਹੜੇ ਬੇਅਦਬੀ ਕਰਨ ਵਾਲੇ ਬੰਦੇ ਇਜ਼ਹਾਰ ਆਲਮ, ਇਹਨਾਂ ਨੂੰ ਟਿਕਟਾਂ ਦਿੱਤੀਆਂ ਇਹਨਾਂ ਨੇ, ਦਰਬਾਰਾ ਸਿੰਘ ਗੁਰੂ ਉਹਨਾਂ ਨੂੰ ਟਿਕਟਾਂ ਦਿੱਤੀਆਂ ਇਹਨਾਂ ਨੇ। ਔਰ ਤੁਸੀਂ ਇਹ ਦੇਖੋ ਕੱਲਾ, ਦੇਖੋ ਮੇਰੀ ਗੱਲ ਸੁਣੋ, ਕੱਲਾ ਆਰਐਸਐਸ ਤੋਂ ਨਹੀਂ, ਅੱਜ ਦੂਜੇ ਪਾਸੇ ਦੇਖੋ ਜਦੋਂ ਇਜ਼ਹਾਰ ਆਲਮ ਨੇ ਜੋ ਕੁਝ ਕੀਤਾ ਉਸ ਏਰੀਏ ਦੇ ਵਿੱਚ, ਬਕਾਇਦਾ ਉਹਨਾਂ ਨੇ ਕਿਹਾ ਕਿ ਜਿਹੜੇ ਮੁਸਲਮਾਨ ਸਰਦਾਰ ਬਣ ਗਏ ਸੀ ਅਤੇ ਮੈਂ ਉਹਨਾਂ ਨੂੰ ਦੁਬਾਰਾ ਫਿਰ ਮੁਸਲਮਾਨ ਬਣਾਉਣਾ ਚਾਹੁੰਦਾ। ਉਦੋਂ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਗਿਆ ਸੀ, ਉਦੋਂ ਜਥੇਦਾਰ ਸਾਹਿਬ ਹੋਰ ਸਨ ਪਰ ਉਹ ਬੋਲੇ ਨਹੀਂ ਕਿਉਂਕਿ ਉਹਨਾਂ ਦੀ ਮਜਬੂਰੀ ਸੀ ਉਦੋਂ, ਅਤੇ ਉਹ ਉਲਟਾ ਮੇਰੀ ਹੀ ਸ਼ਿਕਾਇਤ ਕੀਤੀ ਗਈ, ਨਹੀਂ ਜੀ ਇਨਵੈਸਟੀਗੇਸ਼ਨ ਕੀਤੀ ਜਾਵੇਗੀ, ਇਹੋ ਜਿਹੀ ਤਾਂ ਕੋਈ ਗੱਲ ਹੋਈ ਨਹੀਂ ਗੀ, 72,000 ਰੁਪਏ ਦੀ ਗ੍ਰਾਂਟ ਜਿਹੜੀ ਹੈ ਵਕਫ ਬੋਰਡ ਦੇ ਵੱਲੋਂ ਉਸ ਪੈਸੇ ਦੇ ਨਾਲ ਉਹਨਾਂ ਨੇ ਦਿੱਤੀ। ਔਰ ਇਸ ਤੋਂ ਅੱਗੇ ਜਿਹੜਾ ਕ੍ਰਿਸਚਨ ਹੈ, ਅੱਜ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਦੀ ਲਹਿਰ ਚੱਲ ਰਹੀ ਹੈ, ਇਹ ਕਿੱਥੇ ਸੁੱਤੇ ਹੋਏ ਨੇ? 550 ਸਾਲਾ ਪ੍ਰਕਾਸ਼ ਸੈਂਟਰ ਮੰਤਰੀ ਬਣੇ। ਆਖਰੀ ਹਿੱਸੇ ਵਿੱਚ ਹੋਵਾਂਗੇ, ਅਸੀਂ ਆਖਰੀ ਹਿੱਸੇ ਵਿੱਚ ਹੋਵਾਂਗੇ। ਇਸ ਬਿਆਨਬਾਜ਼ੀ ਦੇ ਨਾਲ ਜਿਹੜਾ ਦੇਸ਼ ਨੂੰ ਖਤਰਾ ਦੱਸਿਆ ਜਾ ਰਿਹਾ ਹੈਗਾ, ਉਸ ਵਿੱਚ ਉਸ ਇਲਜ਼ਾਮ ਵਿੱਚ ਕਿੰਨਾ ਕੁ ਦਮ ਹੈਗਾ? ਕੀ ਇਹ ਸਿਰਫ ਬਿਆਨਬਾਜ਼ੀਆਂ ਹੈਗੀਆਂ? ਸਿਰਫ ਡਰਾਇਆ ਤਾਂ ਨਹੀਂ ਜਾ ਰਿਹਾ ਹੈਗਾ? ਸਿਰਫ ਇੱਕ ਵੋਟ ਬੈਂਕ ਲਈ ਹਵਾ ਤਾਂ ਨਹੀਂ ਖੜਾ ਕੀਤਾ ਜਾ ਰਿਹਾ ਹੈਗਾ? ਇਹੋ ਜਿਹੇ ਸਵਾਲ ਵੀ ਤੁਹਾਡੇ ਜਹਿਨ ਵਿੱਚ ਹੋਣਗੇ, ਬ੍ਰੇਕ ਤੋਂ ਵਾਪਸ ਆ ਕੇ ਪੁੱਛਣੇ ਜ਼ਰੂਰ। ਸੰਘ ਨੂੰ ਦੇਸ਼ ਲਈ ਖਤਰਾ ਦੱਸ ਕੇ ਜਥੇਦਾਰ ਸਾਹਿਬ ਨੇ ਕਿਹੜਾ ਨਵਾਂ ਮੋਰਚਾ ਖੋਲਿਆ ਹੈਗਾ? ਮੁਹੰਮਦ ਖਾਲਿਦ ਸਾਹਿਬ, ਇਹ ਜਿਹੜੇ ਬਿਆਨ ਹੈ ਕਿ ਹਿੰਦੂ ਰਾਸ਼ਟਰ ਵਾਲੇ, ਇਹੋ ਜਿਹੇ ਬਿਆਨਾਂ ਦਾ ਮਤਲਬ ਇਸ ਤਰੀਕੇ ਨਾਲ ਸਮਝਿਆ ਜਾਵੇ ਕਿ ਇੱਕ ਹਵਾ ਖੜਾ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ, ਜਾਂ ਵੋਟ ਬੈਂਕ ਦੀ ਪੋਲਿਟਿਕਸ ਹੈਗੀ ਆ, ਜਾਂ ਕੁਛ ਹੋਰ ਹੈਗਾ, ਤੁਹਾਨੂੰ ਕੀ ਲੱਗਦਾ? ਦੇਖੋ, ਇੱਦਾਂ ਹੈਗਾ ਕਿ ਸੰਘ ਦਾ ਜਿਹੜਾ ਬਿਆਨ ਹੈ, ਜਿਹੜਾ ਕਿ ਕੰਟੀਨਿਊਟੀ ਦੇ ਵਿੱਚ ਬਿਆਨ ਹੈ, ਇਸ ਬਿਆਨ ਨੂੰ ਅਗਰ ਆਪਾਂ ਦੇਖੀਏ ਤਾਂ ਸੰਘ ਜਿਹੜੀ ਹੈਗੀ ਹੈ ਇੱਕ ਮਦਰ ਪੋਲੀਟੀਕਲ ਔਰਗਨਾਈਜੇਸ਼ਨ ਦੇ ਰੂਪ ਦੇ ਵਿੱਚ ਕੰਮ ਕਰ ਰਹੀ ਹੈ ਇਸ ਵੇਲੇ। ਜਿਸ ਵੇਲੇ ਸਾਰੀ ਸਰਕਾਰ ਉਹਨਾਂ ਦੇ ਕਾਬੂ ਦੇ ਵਿੱਚ ਹੈ, ਜਿੰਨੇ ਗਵਰਨਰ ਹੈ, ਜਿੰਨੇ ਚੀਫ ਮਿਨਿਸਟਰ ਹੈ, ਈਵਨ ਪ੍ਰਾਈਮ ਮਿਨਿਸਟਰ ਹੈ, ਤਾਂ ਉਸ ਵੇਲੇ ਸੰਘ ਦਾ ਇਹ ਬਿਆਨ ਜਿਹੜਾ ਹੈਗਾ ਉਹ ਇਸ ਚੀਜ਼ ਨੂੰ ਦਰਸਾਉਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਉਹ ਚੀਜ਼ ਜਿਹੜੀ ਸੰਘ ਨੇ ਸ਼ੁਰੂ ਤੋਂ ਕੀਤੀ ਸੀਗੀ ਕਿ ਹਿੰਦੂ ਵੋਟ ਬੈਂਕ ਨੂੰ ਇਕੱਠਾ ਕਿਵੇਂ ਕੀਤਾ ਜਾਵੇ, ਕੰਸੋਲੀਡੇਟ ਕਿਵੇਂ ਕੀਤਾ ਜਾਵੇ, ਕਿਉਂਕਿ ਦੇਖੋ ਕਾਂਗਰਸ ਜਿਹੜੀ ਸੱਤਾ 'ਚ ਆਉਂਦੀ ਸੀਗੀ ਉਹਦੇ ਵਿੱਚ ਦੋ ਮੇਜਰ ਸੈਗਮੈਂਟ ਸੋਸਾਇਟੀ ਦੇ ਕਾਂਗਰਸ ਦੇ ਨਾਲ ਸੀਗੇ, ਮਾਈਨੋਰਟੀਜ਼ ਅਤੇ ਸ਼ਡਿਊਲ ਕਾਸਟ, ਉਹ ਜਿਹੜੇ ਹੈਗੇ ਖਿਲਰ ਗਏ। ਹੁਣ ਸੰਘ ਨੂੰ ਇਹ ਸੀਗਾ ਦਿਸ ਇਜ਼ ਬੈਸਟ ਟਾਈਮ ਕਿ ਆਪਾਂ ਹਿੰਦੂ ਵੋਟ ਬੈਂਕ ਜਿਹੜਾ ਹੈਗਾ ਕੰਸੋਲੀਡੇਟ ਕਰੀਏ। ਇਹ ਜਿਹੜਾ ਬਿਆਨ ਹੈ ਇਹ ਵੀ ਉਸ ਦੀ ਹੀ ਇੱਕ ਕੜੀ ਹੈ। ਦੇਖੋ ਬਾਬਰੀ ਮਸਜਿਦ ਦਾ ਚਾਹੇ ਇਸ਼ੂ ਹੋਵੇ, ਚਾਹੇ ਉਹ ਇਸ਼ੂ ਟ੍ਰਿਪਲ ਤਲਾਕ ਦਾ ਹੋਵੇ, ਚਾਹੇ ਇਸ਼ੂ ਕਸ਼ਮੀਰ ਦਾ ਹੋਵੇ, ਚਾਹੇ ਪਾਕਿਸਤਾਨ ਦਾ ਹੋਵੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਸਿਰਫ ਇੱਕੋ ਚੀਜ਼ ਨੂੰ ਉਹ ਕਰਨੀਆਂ ਕਿ ਹਿੰਦੂ ਵਿਕਟਮਾਈਜ਼ਡ ਹੈ, ਹਿਸਟੋਰੀਕਲੀ ਸਾਡੇ ਪਰ ਬਹੁਤ ਜ਼ਿਆਦਾ ਜ਼ੁਲਮ ਹੋਇਆ, ਇਸ ਕਰਕੇ ਹੁਣ ਸਾਨੂੰ ਸਾਡੇ ਕੋਲ ਇਸ ਵੇਲੇ ਟਾਈਮ ਹੈ, ਅਸੀਂ ਪੋਲੀਟੀਕਲੀ ਯੂਨਾਈਟਿਡ ਹੋ ਜਾਈਏ, ਇਕੱਠੇ ਹੋ ਜਾਈਏ। ਔਰ ਉਸ ਚੀਜ਼ ਦੇ ਵਿੱਚ ਜਿਹੜਾ ਸੰਘ ਦਾ ਇਹ ਬਿਆਨ ਜਿਹੜਾ ਹੈਗਾ, ਮੈਨੂੰ ਇਸ ਕੰਟੈਕਸਟ ਦੇ ਵਿੱਚ ਹੀ ਦੇਖਦਾ, ਇਸ ਨਜ਼ਰੀਏ ਨਾਲ ਹੀ ਦੇਖਦਾ ਕਿ ਸੰਘ ਜਿਹੜਾ ਨਵਾਂ ਗ੍ਰਿਪ ਹਿੰਦੂ ਵੋਟ ਬੈਂਕ ਦੇ ਉੱਪਰ ਉਹਨਾਂ ਦਾ ਆਇਆ, ਉਹਨੂੰ ਹੋਰ ਜ਼ਿਆਦਾ ਕੰਸੋਲੀਡੇਟ ਕਰਨਾ ਚਾਹੁੰਦੀ ਹੈ, ਤਾਂ ਕਿ ਉਹਨਾਂ ਦਾ ਜਿਹੜਾ ਬੱਚਾ ਹੈ ਜਾਂ ਉਹਨਾਂ ਦੀ ਜਿਹੜੀ ਪੋਲੀਟੀਕਲ ਐਕਸਟੈਂਸ਼ਨ ਹੈ BJP, ਉਹ ਜ਼ਿਆਦਾ ਤੋਂ ਜ਼ਿਆਦਾ ਦੇਰ ਸੱਤਾ 'ਚ ਰਹੇ। ਇਹ ਜਥੇਦਾਰ ਸਾਹਿਬ ਦਾ ਜਿਹੜਾ ਜਵਾਬ ਹੈਗਾ ਜੀ, ਉਸ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ? ਪਹਿਲੀ ਤਾਂ ਚੀਜ਼ ਇਹ ਹੈਗੀ ਹੈ ਕਿ ਜਥੇਦਾਰ ਸਾਹਿਬ ਦਾ ਬਿਆਨ ਚਾਹੇ ਕਿਸੇ ਵੀ ਕੰਟੈਕਸਟ ਦੇ ਵਿੱਚ ਦਿੱਤਾ ਹੈ, ਉਹਨੂੰ ਆਪਾਂ ਨੂੰ ਵੈਲਕਮ ਕਰਨਾ ਚਾਹੀਦਾ ਹੈ, ਕਿਉਂਕਿ ਇੱਕ ਐਸੀ ਔਰਗਨਾਈਜੇਸ਼ਨ ਦੇ ਹੈੱਡ ਨੇ ਬਿਆਨ ਦਿੱਤਾ ਹੈ ਜਿਹੜੀ ਕਿ ਔਰਗਨਾਈਜੇਸ਼ਨ ਦੀ ਅੱਜ ਵੀ ਇੱਜ਼ਤ ਮਾਨਤਾ ਹੈ, ਚਾਹੇ ਉਹ ਘਟੀ ਹੈ, ਚਾਹੇ ਵਧੀ ਹੈ, ਚਾਹੇ ਕਿਸੇ ਪ੍ਰਸਥਿਤੀ ਦੇ ਵਿੱਚ ਕੰਮ ਕਰ ਰਹੀ ਹੈ, ਉਹ ਇੱਕ ਡਿਫਰੈਂਟ ਇਸ਼ੂ ਹੈ, ਲੇਕਿਨ ਆਪਾਂ ਉਹਨੂੰ ਤਾਂ ਵੈਲਕਮ ਕਰੀਏ। ਦੂਸਰੀ ਚੀਜ਼ ਇਹ ਹੈਗੀ ਹੈ ਕਿ ਇਹ ਜਿਹੜਾ ਬਿਆਨ ਹੈਗਾ ਇਹ ਸਿਰਫ ਬਿਆਨ ਤੱਕ ਸੀਮਤ ਨਹੀਂ ਰਹਿਣਾ ਚਾਹੀਦਾ,
मैं तुम दसदा रीसेंटली दो बहुत मेजर इंसीडेंट्स हुई हैं इस कंट्री दे विच, आर्टिकल 370 नूं खत्म करना, स्पैशल स्टेटस नूं खत्म करना, उत्थे जिहड़ा हैगे आ पोलीटिकल लीडरशिप जिहड़ी कि लोकां ने जिताई हुई है, चाहे उन्होंने 5% वोटां पईआं चाहे 8% वोटां पईआं, उन्हां नूं अंदर धक्कना, बच्चों तक नूं अंदर धक्क देना, जेलां च कर देना और लॉकडाउन कर देना, जैकबूट ऑफ द स्टेट दे अंदर उन्होंने दबाउणा, उत्थे रीजनल पोलीटिकल पार्टीज़ का बंदा सीगा कि ओपनली अपोज़ करदे, लेकिन अकाली दल ने उन्हें अपोज़ नहीं किया। नंबर वन ओपनली अपोज़ नहीं किया क्योंकि अकाली दल भाईवाल पार्टी है सेंटर गवर्नमेंट दे विच। इसे तरीके दे नाल जिहड़ा ये बयान होया, इस बयान दे उपर अकाली दल जिवें कि SGPC दे प्रधान वालों बयान आया, जथेदार साहब वालों बयान आया, इस तरीके दे नाल अकाली दल नूं अपनी एमरजेंट मीटिंग कॉल करके एक रेजोल्यूशन पास करना चाहिए सीगा, भेजना चाहिए सीगा मैसेज कि असी इस चीज़ नूं टूथ एंड नेल अपोज करांगे। ये चीज़ जिहड़ी हैगी नहीं हुई है। ठीक है, एक सवाल दा मैनूं होर जवाब चाहिए खालिद साहब जी, कि संघ मुखी जथेदार साहब दे जवाब तो बाद कुछ बोलन के ये समर्थ हैगे आ इन्हां जवाब देने दे, जथेदार साहब नूं डायरैक्ट जवाब दे सकन? नहीं, मेरा ख्याल इदा हैगा कि जथेदार साहब की गल का संज्ञान तो लिता जाऊगा लेकिन जवाब नहीं दिता जाऊगा, क्योंकि वह अपनी गल कह गए हैं। हरियाणा की इलैक्शन आ गई है, महाराष्ट्र की इलैक्शन आ गई है, उस इलैक्शन नूं सामने रखते हुए भी ये बयान जिहड़ा हैगा उनूं यूज़ किया जाएगा। ठीक है, डॉक्टर जसविंदर सिंह, मुहम्मद खालिद हरा ने एक सलाह दी हैगी है, बाकी फैसला तो तुम करना, पोलीटिकल पार्टी तुम हो, कोई रेजोल्यूशन पास तुम्हें करना चाहिए, कोई कोर कमेटी की बैठक सद के, कोई हंगामी बैठक सद के कोई रेजोल्यूशन पास करना चाहिए, तो जथेदार साहब के जो बयान का तुम वैलकम करते हो, श्रोमणी कमेटी के प्रधान का जो तुम वैलकम करते हो, उस बयान सिर्फ बयान तक ही ना रखा जाए, खालिद साहब ये गल कह रहे हैं? ये खालिद साहब की गल बिल्कुल जी गल कह रहे हैं वो ठीक है। इस गल के उत्ते देखो मैं फिर भी दोबारा तुम फिर इस गल के उत्ते गल करनी चाहना कि श्रोमणी अकाली दल इस स्टैंड के उत्ते अज भी खड़ा, ਪਹਿਲਾਂ ਵੀ ਰਿਹਾ ਤਾਂ ਅੱਗੇ ਵੀ ਰਹੇਗਾ। ਨਹੀਂ ਨਹੀਂ ਜਿਹੜਾ ਸਵਾਲ ਸਪੈਸੀਫਿਕ ਸਵਾਲ ਸੀ ਨਾ, ਇਦਾਂ ਨਾ ਕਰਿਆ ਕਰੋ, ਤੁਸੀਂ ਕਹਿ ਦਿਓ ਸਵਾਲ ਪਸੰਦ ਨਹੀਂ ਹੈਗਾ। ਨਹੀਂ ਨਹੀਂ ਸਵਾਲ ਬਿਲਕੁਲ ਸਪੈਸੀਫਿਕ ਸਵਾਲ ਹੈ ਕੀ ਅਕਾਲੀ ਦਲ, ਕੀ ਅਕਾਲੀ ਦਲ ਇਸ ਬਾਰੇ ਕੋਈ ਰੈਜ਼ੋਲੂਸ਼ਨ ਪਾਸ ਕਰਨ ਜਾ ਰਿਹਾ ਜਾਂ ਵਿਚਾਰ ਕਰੇਗਾ ਜਾਂ ਨਹੀਂ? ਦੇਖੋ ਕਿ ਵੀ ਤੁਸੀਂ ਫਿਰ ਕਈ ਵਾਰੀ ਗੱਲ ਮੈਨੂੰ ਲੱਗਦਾ ਤੁਸੀਂ ਸੁਣਦੇ ਨਹੀਂ, ਮੈਂ ਸਵਾਲ ਦਾ ਜਵਾਬ ਦੇ ਰਿਹਾ। ਮੈਂ ਉਹਨਾਂ ਦੀ ਜਿਹੜੀ ਉਹਨੇ ਸਲਾਹ ਦਿੱਤੀ ਆ ਮੈਂ ਕਿਹਾ ਬਿਲਕੁਲ ਠੀਕ ਆ, ਮੈਂ ਇਹੀ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਕਿ ਇਹ ਤੁਸੀਂ ਇਸ ਬਾਰੇ ਵਿਚਾਰ ਕਰ ਰਹੇ ਹੋ ਕਿ ਨਹੀਂ ਕਰ ਰਹੇ? ਵਿਚਾਰ ਤੁਸੀਂ ਠੀਕ ਕਹਿ ਸਕਦੇ ਹੋ, ਮੈਂ ਨਹੀਂ ਸੁਣਦਾ ਗੱਲ, ਵਾਕਿਆ ਨਹੀਂ ਸੁਣਦਾ ਮੈਂ। ਨਹੀਂ ਨਹੀਂ ਮੈਂ ਤੁਹਾਨੂੰ ਸੁਣਾਓ ਨਾ, ਤੁਹਾਨੂੰ ਗੱਲ ਸੁਣਾਉਣ ਵਾਸਤੇ ਕਹਿ ਰਿਹਾ ਕਿ ਅਸੀਂ ਇਹ ਜਿਹੜੀ ਗੱਲ ਆ ਜਥੇਦਾਰ ਸਾਹਿਬ ਦਾ ਬਿਆਨ ਆ ਉਹਦਾ ਸਵਾਗਤ ਵੀ ਕਰਦੇ, ਉਹਨੂੰ ਸਿਰ ਵੀ ਝੁਕਾਉਂਦੇ ਆ, ਗੱਲ ਤਾਂ ਰੈਜ਼ੋਲੂਸ਼ਨ ਪਾਉਂਗੇ ਬਿਲਕੁਲ, ਉਸ ਗੱਲ ਦੇ ਉੱਤੇ ਬਿਲਕੁਲ ਵਿਚਾਰ ਵੀ ਹੋਏਗੀ, ਇਹਦਾ ਜਿੰਨਾ ਵਿਰੋਧ ਵੀ ਹੋਏਗਾ, ਜਿਨ੍ਹਾਂ ਨੂੰ ਅਪੋਜ਼ ਕਰ ਸਕਦੇ ਉਹ ਵੀ ਕਰਾਂਗੇ। ਇਹ ਕੱਲਾ ਦੂਜੀ ਅਗਲੀ ਗੱਲ, ਅਗਲਾ ਸਵਾਲ ਲੈ ਲਓ, ਅਗਲਾ ਸਵਾਲ ਲੈ ਲਓ, ਅਗਲਾ ਸਵਾਲ ਲੈ ਲਓ, ਪਹਿਲੋਂ ਮੇਰਾ ਲੈ ਲਓ ਸਵਾਲ ਲੈ ਲਓ, ਪਹਿਲੋਂ ਮੇਰਾ ਜਵਾਬ ਸੁਣੋ। ਜਿਹੜੀ ਖਾਲਸਾ ਸਾਹਿਬ ਗੱਲ ਕਹਿ ਰਹੇ ਵੀ ਬਿਆਨਾਂ ਤੱਕ ਸੀਮਤ ਨਹੀਂ ਰਹੇਗਾ, ਬਿਲਕੁਲ ਬਿਆਨਾਂ ਤੱਕ ਸੀਮਤ ਅਕਾਲੀ ਦਲ ਸੰਘਰਸ਼ ਕਰਨ ਜਾਣ ਦਾ, ਤੇ ਅਕਾਲੀ ਦਲ ਜੇ ਉਸ ਨੂੰ ਲੱਗਦਾ ਜਿੱਦਾਂ ਹੁਣ ਜਿਹੜੀ ਪਿਟੀਸ਼ਨ ਹੋਣਾ ਉਹਦੇ ਲਈ ਜੇ ਕੋਈ ਵੀ ਗੱਲ ਦੀ ਲੋੜ ਹੋਈ ਤਾਂ ਅਕਾਲੀ ਦਲ ਉਹਦੇ ਲਈ ਬਿਲਕੁਲ ਖੜਾ ਹੋਏ। ਠੀਕ ਹੈ, ਉਹੀ ਜਵਾਬ, ਇਹੀ ਜਵਾਬ ਮੈਂ ਤੁਹਾਨੂੰ ਦੇਣਾ ਚਾਹੁੰਦਾ ਸੀ। ਤੁਸੀਂ ਜਵਾਬ ਅਕਾਲੀ ਦਲ ਨੂੰ ਲੱਗਦਾ ਕਿ ਸੰਘ ਤੋਂ ਸਿੱਖਾਂ ਨੂੰ ਖਤਰਾ ਹੈਗਾ, ਘੱਟ ਗਿਣਤੀ ਨੂੰ ਖਤਰਾ ਹੈਗਾ? ਦੇਖੋ ਜੇ ਜਥੇਦਾਰ ਅਕਾਲ ਤਖ਼ਤ ਸਾਹਿਬ ਕਹਿ ਰਹੇ ਨੇ ਅੱਜ ਗੱਲ ਤੇ ਉਹ ਬੜੀ ਸੋਚ, ਵੈਸੇ ਅਕਾਲੀ ਦਲ ਨੂੰ ਨਹੀਂ ਲੱਗਦਾ, ਨਹੀਂ ਮੇਰੀ ਗੱਲ ਜਥੇਦਾਰ ਸਾਹਿਬ ਕਹਿ ਰਹੇ ਤਾਂ ਲੱਗਦਾ ਪਿਆ? ਨਹੀਂ ਨਹੀਂ ਬਿਲਕੁਲ, ਤੁਸੀਂ ਗੱਲ, ਮੇਰੀ ਗੱਲ ਪੂਰੀ ਸੁਣੋ, ਤੁਸੀਂ ਜਿਵੇਂ ਸਵਾਲ ਦਾ ਜਵਾਬ ਚਾਹੁੰਦੇ ਉਵੇਂ ਜਿਹੜੇ ਸ਼ਬਦ ਤੁਸੀਂ ਚਾਹੁੰਦੇ ਉਦਾਂ ਮੈਂ ਨਹੀਂ ਦੇ ਸਕਦਾ। ਜੇ ਦੇਖੋ ਅਕਾਲ ਤਖ਼ਤ ਸਾਹਿਬ ਨੂੰ ਮੈਂ ਤੁਹਾਨੂੰ ਕਿਹਾ ਕਿ ਅਸੀਂ ਪੂਰੀ ਤਰ੍ਹਾਂ ਸਮਰਪਿਤ ਹਾਂ, ਅਕਾਲੀ ਦਲ ਪੂਰੀ ਤਰ੍ਹਾਂ ਸਮਰਪਿਤ ਹੈ, ਜੋ ਗੱਲ ਜਥੇਦਾਰ ਅਕਾਲ ਤਖ਼ਤ ਸਾਹਿਬ ਕਹਿਣਗੇ ਅਕਾਲੀ ਦਲ ਉਹਨੂੰ ਇੰਨ ਬਿੰਨ ਹੁਕਮ ਅੱਖਰ ਅੱਖਰ ਮੰਨਣ ਲਈ ਤਿਆਰ ਆ। ਸੰਘ ਤੋਂ ਸ਼੍ਰੋਮਣੀ ਕਮੇਟੀ ਨੂੰ ਖਤਰਾ ਤਾਂ ਨਹੀਂ? ਨਹੀਂ, ਸੰਘ ਤੋਂ ਸ਼੍ਰੋਮਣੀ ਕਮੇਟੀ ਨੂੰ ਕੀ ਖਤਰਾ ਹੋ ਸਕਦਾ? ਕੋਈ ਖਤਰਾ? ਠੀਕ ਹੈ, ਫਿਰ ਸਾਹਿਬ ਲਾਸਟ ਕਮੈਂਟ ਫਟਾਫਟ। ਦੇਖੋ ਮੇਨ ਗੱਲ ਇਹ ਆ ਕਿ ਜਿਹੜੀ ਜੇ ਆਪਣੇ ਆਪ ਨੂੰ ਇਹ ਸਮਝਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਿਆਂ ਦਾ ਪ੍ਰਬੰਧ ਸੰਭਾਲਣ ਵਾਲੀ ਜਥੇਬੰਦੀ ਹੈ, ਤਾਂ ਅੱਜ ਇੱਕ ਫੈਸਲਾ ਇਹਨਾਂ ਨੂੰ ਕਰਨਾ ਚਾਹੀਦਾ, ਜਿਵੇਂ ਸੰਧਵਾ ਸਾਹਿਬ ਨੇ ਕਿਹਾ ਬਿਨਾਂ ਕਿਸੇ ਦੇਰੀ ਦੇ। ਹੁਣ ਇੰਨੇ ਏਦੂ ਵੱਡੀ ਜਲਾਲਤ ਕੀ ਹੋ ਸਕਦੀ ਹੈ? ਆ ਗੁਆਂਢੀ ਰਾਜ ਦੇ ਵਿੱਚ ਚੋਣ ਹੋ ਰਹੀ ਹੈ ਅਤੇ ਇਹਨਾਂ ਨੇ 5 ਸੀਟਾਂ ਮੰਗੀਆਂ, ਉਹਨਾਂ ਨੇ ਠੋਕ ਕੇ ਜਵਾਬ ਦਿੱਤਾ, ਇਹਨਾਂ ਨੇ ਉਹਨਾਂ ਨਾਲੋਂ ਨਾਤਾ ਤੋੜ ਲਿਆ, ਔਰ ਨਾਤਾ ਤੋੜਨ ਤੋਂ ਬਾਦ ਅੱਜ ਜਦੋਂ ਜਥੇਦਾਰ ਸਾਹਿਬ ਬਿਆਨ ਦੇ ਰਹੇ ਆ, ਮੈਨੂੰ ਲੱਗਦਾ ਸ਼ਾਇਦ ਫੈਕਟ ਸਾਨੂੰ ਵੀ ਕਲੀਅਰ ਕਰਨੇ ਪੈਣਗੇ, ਉੱਥੇ ਕੋਈ ਨਾਤਾ ਹੈ ਹੀ ਨਹੀਂ ਸੀ ਇਹਨਾਂ ਦਾ। ਕਿਉਂ ਨਹੀਂ ਸੀ ਨਾਤਾ? ਕੋਈ ਨਾਤਾ ਹੈ ਹੀ ਨਹੀਂ ਸੀ, ਕਿਉਂ ਨਹੀਂ ਸੀ ਨਾਤਾ? ਉੱਥੇ ਸਿਰਫ ਅੰਡਰਸਟੈਂਡਿੰਗ ਸੀ, ਕੋਈ ਨਾਤਾ ਨਹੀਂ ਹੈਗਾ, ਕੋਈ ਨਾਤਾ ਨਹੀਂ ਹੈਗਾ। ਗੱਲ ਹੈ ਕਿ ਜਿਹੜਾ ਮੋਹਨ ਭਾਗਵਤ ਦਾ ਬਿਆਨ ਹੈ ਨਾ, ਉਹ ਬੜਾ ਨੱਪਿਆ ਤੋਲਿਆ ਗਿਆ। ਤੁਹਾਨੂੰ ਇਹ ਲੱਗਦਾ ਕਿ ਹਰਿਆਣਾ ਆਪਣੀ ਆਈਡੀਓਲੋਜੀ ਤੇ ਲੱਗਦਾ ਕਿ ਤੁਹਾਨੂੰ ਲੱਗਦਾ ਕਿ ਹਰਿਆਣਾ ਚੋਣਾਂ ਤੋਂ ਬਾਅਦ ਅਕਾਲੀ ਦਲ ਹੁਣ ਆਪਣੇ ਸਟੈਂਡ ਵਿੱਚ ਬਦਲਾਅ ਲੈ ਰਿਹਾ? ਤੇ ਲਿਆਉਣਾ ਪਏਗਾ, ਨਾ ਲਿਆਉਣਗੇ ਤੇ ਬਿਲਕੁਲ ਪਹਿਲਾਂ ਹੀ ਕੰਮ ਖਤਮ ਪਹੁੰਚ ਚੁੱਕਾ ਇਹਨਾਂ ਦਾ। ਮੈਂ ਤਾਂ ਇੱਕੋ ਹੀ ਗੱਲ ਕਰਦਾ ਕਿ ਨਾ ਤਾਂ ਸਿੱਖਾਂ ਨੂੰ ਪਹਿਲਾਂ ਕਿਸੇ ਤੋਂ ਕੋਈ ਖਤਰਾ ਸੀ, ਸਿੱਖ ਤਾਂ ਜਿਨ੍ਹਾਂ ਨੂੰ ਖਤਰਾ ਹੁੰਦਾ ਉਹਨਾਂ ਦੇ ਅੱਗੇ ਢਾਲ ਬਣ ਕੇ ਖੜਦੇ ਆ, ਤੇ ਗੁਰੂ ਸਾਹਿਬ ਨੇ ਸਾਨੂੰ ਬਣਾਇਆ ਹੀ ਇਸੇ ਕਰਕੇ। ਇਹਨਾਂ ਨੂੰ ਜ਼ਰੂਰ ਕੰਨ ਖੋਲ ਲੈਣੇ ਚਾਹੀਦੇ ਆ ਕਿ ਸਿੱਖਾਂ ਦੀਆਂ ਭਾਵਨਾਵਾਂ ਨੂੰ
ਪੰਜਾਬ ਦੇ ਹਿੱਤਾਂ ਨੂੰ ਵਿੱਚੋਂ ਨਾ ਪੰਜਾਬ ਵਾਸਤੇ ਖੜੋ, ਸਿੱਖਾਂ ਵਾਸਤੇ ਖੜੋ। ਇਹ ਨਾ ਹੋਵੇ ਜਿਵੇਂ ਤੁਸੀਂ ਸਰਸੇ ਵਾਲੇ ਸਾਹਿਬ ਦੇ ਪੋਸਟਰਾਂ 'ਤੇ ਗਨਮੈਨ ਬਿਠਾਈ ਬੈਠੇ ਸੀਗੇ, ਉਹ ਕੰਮ ਨਾ ਹੋਵੇ। ਉਹਦੀ ਸਜ਼ਾ ਵੀ ਤੁਹਾਨੂੰ ਮਿਲ ਗਈ, ਉਹਦੀ ਸਜ਼ਾ ਵੀ ਤੁਹਾਨੂੰ ਮਿਲ ਗਈ, ਉਹਦੀ ਸਜ਼ਾ ਵੀ ਤੁਹਾਨੂੰ ਮਿਲ ਗਈ। ਇਲਜ਼ਾਮ ਕੀ ਇਹਦਾ ਫੈਕਟ ਹੈ? ਮੈਂ ਕਿਹਾ ਤੁਸੀਂ ਮਹਾਰਾਜ ਗੱਲ ਉਹ ਹੈ, ਤੁਸੀਂ ਮੇਰੀ ਜ਼ੁਬਾਨ ਚੱਲ ਜਾਏ, ਮੇਰੀ ਜ਼ੁਬਾਨ ਚੱਲ ਜਾਏ, ਨਹੀਂ ਜਿਹੜਾ ਖੜਨਾ ਤੁਸੀਂ ਕੋਈ ਖਤਰਾ ਹੈ ਜੋ ਜੈਦਰ ਸਾਹਿਬ ਕਹਿ ਰਹੇ? ਮੈਂ ਤੁਹਾਨੂੰ ਦੱਸਦਾ, ਸੰਘ ਨੂੰ ਜਿਸ ਵੇਲੇ ਪਹਿਲਾਂ ਬੈਨ ਕੀਤਾ ਸਰਦਾਰ ਪਟੇਲ ਵੇਲੇ, ਉਸ ਵੇਲੇ ਬੈਨ ਕੀਤਾ ਨਹੀਂ, ਇਸੇ ਤਰੀਕੇ ਦੇ ਨਾਲ ਸੰਘ ਦੀ ਜਿਹੜੀ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਸੰਘ ਆਪਣੇ ਪੋਲੀਟੀਕਲ ਏਜੰਡੇ ਨੂੰ ਤਾਂ ਪ੍ਰਮੋਟ ਕਰ ਸਕਦੀ ਹੈ, ਲੇਕਿਨ ਅਗਰ ਤੁਸੀਂ ਕਹੋ ਕਿ ਸੰਘ ਦੇ ਬਿਆਨ ਨਾਲ ਦੇਸ਼ ਦੀ ਜਿਹੜੀ ਡਾਇਵਰਸਿਟੀ ਹੈ ਉਹਨੂੰ ਕੋਈ ਖਤਰਾ ਹੋ ਜਾਊਗਾ, ਉਹ ਪੋਸੀਬਲ ਨਹੀਂ ਹੈ। ਚਲੋ, ਦੇਸ਼ ਆਪਣੀ ਜਗ੍ਹਾ 'ਤੇ। ਬਹੁਤ ਬਹੁਤ ਧੰਨਵਾਦ ਮੁਹੰਮਦ ਖਾਲੀ ਤੁਹਾਡਾ, ਜਸਵਿੰਦਰ ਸਿੰਘ ਤੁਹਾਡਾ ਬਹੁਤ ਧੰਨਵਾਦ, ਕੁਲਤਾਰ ਸਿੰਘ ਧੰਨਵਾਦ ਤੁਹਾਡਾ ਬਹੁਤ ਧੰਨਵਾਦ, ਕਰਨੈਲ ਸਿੰਘ ਪੀਰ ਅਹਿਮਦ ਤੁਹਾਡਾ ਬਹੁਤ ਧੰਨਵਾਦ। ਸਵਾਲ ਹੈ ਜਿਹੜਾ ਜਸਵਿੰਦਰ ਸਾਹਿਬ ਨੇ ਖੜਾ ਕੀਤਾ ਸੀਗਾ, ਉਸ ਸਵਾਲ ਨੂੰ ਅਸੀਂ ਤੁਹਾਡੀ ਕਚਹਿਰੀ ਵਿੱਚ ਰੱਖਿਆ। ਸਵਾਲਾਂ ਦਾ ਜਵਾਬ ਹੈ ਇਸ ਪੈਨਲ ਨੇ ਬੜੀ ਬਖੂਬੀ ਦਿੱਤਾ ਹੈਗਾ, ਹਾਲਾਂਕਿ ਕੁਝ ਪੈਨਲਿਸਟ ਨੇ ਗੋਲਮੋਲ ਗੱਲ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈਗੀ ਹੈ। ਤੁਸੀਂ ਸਭ ਸਮਝੋਗੇ ਕਿ ਦੇਸ਼ ਨੂੰ ਖਤਰਾ ਹੈਗਾ ਜਾਂ ਸਿੱਖੀ ਨੂੰ ਖਤਰਾ ਹੈਗਾ ਜਾਂ ਵੋਟ ਬੈਂਕ ਨੂੰ ਖਤਰਾ ਹੈਗਾ, ਇਹ ਖਤਰੇ ਤੁਹਾਨੂੰ ਪਤਾ ਹੈਗੇ, ਤੁਹਾਨੂੰ ਕਿਸ ਤੋਂ ਖਤਰੇ ਹੈਗੇ ਆ? ਮੈਨੂੰ ਤਾਂ ਇਉਂ ਲੱਗਦਾ ਹੈਗਾ ਤੁਹਾਨੂੰ ਆਪਣਿਆਂ ਤੋਂ ਖਤਰਾ ਨਾ ਹੋਵੇ, ਹੋਰ ਕਿਸ ਤੋਂ ਕਦੇ ਖਤਰਾ ਨਹੀਂ ਹੋ ਸਕਦਾ। ਬਹੁਤ ਧੰਨਵਾਦ।